गुर की, जिसनु मत आवे सो सतगुर माहि समाना एह बाणी जो जियो जाने तिस अंतर रवे हर सारे गौर बाणी कह सेवक जन मान पर तक गुरु निस्तारे साध संग
रमैया रस पायो नानक जां कै पावनी नीकी वाहिगुरु जी का खालसा वाहिगुरु जी की फतेह। ये पावन शब्द जो 1272 अंग ते दर्ज है, इस शब्द दी विचार भाई साहिब सिंह जी कनेडा आप जी नू सरवण करवाउणगे। बसंत दी रुत है, बसंत राग ते आधारित विशेष कीर्तन दरबार अज 15 तरीक शाम नू सोदर दे पाठ तो लैके रात दे 11:30 बजे तक सजेगा। आप सारिआं नूं बेनती है कि सेवा करके हाजरियां भर के गुरु कीआं बख्शिशां प्राप्त करनियां। ननकाणा साहिब दा साका 21 तरीक नूं है, बाला साहब जो 8वें पातशाह गुरु हरकृष्ण साहब महाराज जी दे पवित्र नाम तो हॉस्पिटल बन रहा है, ये सेवा जथेदार बाबा बचन सिंह जी करवा रहे हैं। इन्हां सेवावां विच अपना हिस्सा जरूर पाओ। गरीब गुरसिख अमृतधारी परिवारां दे बच्चियां नूं अडाप्ट करन वास्ते जोड़ा घर दे बाहर विशेष डेक्स काउंटर बने है, उत्थे आप जी सेवा दे सकदे हो। क्योंकि बहुत सारे गुरसिख तुसी भी जानदे होवोगे कि उह तुहाडे घरां विच मजदूरी करदे ने, उह फीसां दे के चंगे स्कूलों में बच्चों नू नहीं पढ़ा सकते। सो अपना दसवां देश पासे लाइए, अगले समय वास्ते गुरबाणी विचार सरवण करो। वाहेगुरु जी का खालसा वाहेगुरु जी की फतेह। सतनाम वाहे गुरु। तुम्हारी शरण तुम्हारी आसा, तुम ही सज्जन सुखेले, राखो राखन खार दयाला, नानक करके गो हर बेअंत होमित कर वरनो, क्या जाना होए कैसो, करो बेनती सतगुर अपने, करो बेनती सतगुर अपने, मैं मूरख दियो उपदेशो, मैं मूरख के तक बात है,
नानक जिन सुनिया पेखिया से फिर गर्भास ना परियारे। सतगुरु श्री गुरु ग्रंथ साहिब महाराज जिन्हां दी पावन पवित्र खजूरी अंदर आप गुरु की संगत तन तन सतगुरु गुरु हरकृष्ण साहिब महाराज सच्चे पातशाह जी दी पावन पवित्र चरण छो नाल बने हुए ये स्थान गुरद्वारा बंगला साहिब विखे हर रोज की तरह सतगुरां दी पवित्र बाणी दी लड़ी आर विचार चल रही है। सतगुरु दे घर दा संदेश जिवें जिवें महाराज अपने सेवक सेवादारां नूं सुमत देंदे हन उहदे आधार ते जगत दे कोने कोने विच बैठे अकाल पुरख नूं प्यार करन वालियां रूहां तक सुनिया पहुँचाया जाता है। सतगुरु ने तरस करके ये समा बख्शिया है। मलार राग अंदर पंचम पिता महाराज जी दे बचन 1272 अंग ते सुभायमान जिन्हां दे पाठ आप जिया ने खुणे सरवण कीते कन आओ जरा ध्यान विच लाइए। सतगुरु जी जो अज रहमत कर रहे हैं वह है जो कोई साइंस के रस्ते ते खोज करता है कई साल की ओदी कठिन घालना तो बाद कोई चीज़ खोजदा वो बाहरली खोज है वो खोज तो दुनिया लाभ उठाती आई उठा रही उठाती रहेगी वो बाहर मुखी चीज़ा कन पर जो सतगुरु जी अज रहमत कर रहे ने ये बाहर मुखी नहीं अंतरमुखी। जदों कोई आदमी गुरु के शब्द नूं केवल गुरु जान के मत्था नहीं टेकदा गुरु शब्द नाल कोई सुरत जोड़ के अभ्यास करदा है जो जो सुरती साडा ध्यान अपने अंदर जांदा कल्ला नहीं गुरु के शब्द के नाल रह के कल्ले हुण आपां बैठे हाँ सुरती अंदर जाएगी खनेरा है इस तो बाद कुछ भी नहीं दिसना पर जेकर वो सुरती नाल गुरु का शब्द खो ए वाहगुरु शब्द जा मूल मंत्र राही जा गुरबाणी दे जाप राही जा नितनेम राही वो जदों गुरु के शब्द दे नाल सुरती अपने शरीर दे अंदर जांदी ते अंदर जो कुछ निरंकार ने अपने खजाने रखे ने उन्हां दे दर्शन खुंदे ने। जिवें आनंद साहिब विच आपां रोज़ पढ़दे हां खार जियो गुफा अंदर रख कै वाजा पवन वजाया भई ये शरीर दी गुफा अंदर कोई गहरा वाजा वज रहा है। इसे वाजे नूं सतपुरा ने आनंद साहिब विच ये भी कह वाजे पंच शब्द तित कर सुभागै कोई साउंड कोई संगीत जिहड़ा पूरे ब्रह्मांड विच भी गूंज रहा है ते साडे अंदर भी वह गूंज रहा है। अमेरिका दे नासा वालिया ने एक बहुत सूक्ष्म जिहा यंत्र पुलाड विच जदों भेजिया जिहड़ा बहुत दूरों ते बारीक तो बारीक आवाज़ भी वह कैच करदा जदों कीता ते उन्होंने आख्या लगातार ब्रह्मांड विच कोई लगातार संगीत चल रहा है वह संगीत नूं रूखानियत की दुनिया च अनखद नाद कहा जाता है। लगातार अकाल पुरख दे संगीत वाजे वज रहे ने पर वह वाजियां की आवाज़ सतगुरु कहिंदे अंदरों सुननी कै अंदरों क्यों सुननी कै साडी जिंदगी दा निशाना ही परमात्मा नूं मिलना परमात्मा किथे रहिंदा है। अज महाराज दस दे गिर कहिंदे पहाड़
ਤਰ ਤਰ ਕਹਿੰਦੇ ਰੁੱਖ ਨੂੰ, ਛਲ ਆ ਧਰਤੀ ਤੇ ਮਹਾਰਾਜ ਜੀ ਦਾ ਬੱਚਾ ਨੇ ਜਲ ਪਾਣੀ ਵਿੱਚ ਭਵਨ ਜਿਤਨੇ ਵੀ ਇਹ 14 ਜਾਂ ਜਿਤਨੀ ਸ੍ਰਿਸ਼ਟੀ ਹੈ ਇਹਨਾਂ ਦੇ ਅੰਦਰ ਭਰਪੂਰ ਮੇਰਾ ਨਿਰੰਕਾਰ। ਅੱਗੇ ਬਚਨ ਬੜਾ ਪਿਆਰਾ ਜਿਹਾ ਕੀਤਾ, ਘੱਟ ਘੱਟ ਲਾਲਣ ਛਾਵਣੀ ਨੇਕੀ, ਫੌਜੀ ਛਾਉਣੀਆਂ ਪਾਉਂਦੇ ਨੇ। ਕਹਿੰਦੇ ਹਰ ਹਿਰਦੇ ਦੇ ਅੰਦਰ ਅਕਾਲ ਪੁਰਖ ਛਾਉਣੀ ਪਾ ਕੇ ਬੈਠਾ ਹੋਇਆ ਹੈ। ਕੋਈ ਇਹੋ ਜਿਹੀ ਜਗ੍ਹਾ ਨਹੀਂ ਜਿੱਥੇ ਅਕਾਲ ਪੁਰਖ ਜੀ ਆਪ ਨਹੀਂ ਰਹਿੰਦੇ ਜਾਂ ਵੱਸਦੇ, ਪਰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਲਈ ਸਤਿਗੁਰੂ ਕਹਿੰਦੇ ਮਨੁੱਖਾ ਜਨਮ ਮਿਲਿਆ। ਇਹ ਸ਼ਬਦ ਅਸੀਂ ਹਜ਼ਾਰਾਂ ਨੇ ਲੱਖਾਂ ਵਾਰ ਸੁਣਿਆ ਵੀ ਮਨੁੱਖਾ ਜਨਮ ਦਾ ਮਨੋਰਥ ਭਈ ਪ੍ਰਾਪਤ, ਮਨੁੱਖ ਦੇ ਖੁਰੀਆ ਗੋਬਿੰਦ ਮਿਲਣ ਕੀ ਤੇਰੀ ਬਰੀਆ। ਪਰ ਇਸ ਰਸਤੇ ਤੇ ਤੁਰ ਪੈਣਾ ਗੋਬਿੰਦ ਮਿਲਣ ਕੀ ਤੇਰੀ ਬਰੀਆ, ਕੋਈ ਵਿਰਲਾ ਜਿਹਦੇ ਤੇ ਸਤਿਗੁਰੂ ਤਰਸ ਕਰੇ ਉਹ ਤੁਰਦਾ ਨਹੀਂ। ਤੇ ਕੇਵਲ ਪੜਿਆ ਸੁਣਿਆ ਤੇ ਸੁਣਾਇਆ ਜਾਂਦਾ, ਇਸ ਤੋਂ ਵੱਧ ਕੁਝ ਵੀ ਨਹੀਂ। ਸਾਧ ਸੰਗਤ, ਅੱਜ ਜਰਾ ਜਿਹੜੀ ਚੀਜ਼ ਸਤਿਗੁਰੂ ਰੋਜ਼ ਕਹਿਣ ਜਾਂ ਆਪਾਂ ਕਹੀਏ ਬਾਰ ਬਾਰ, ਉਹਨੂੰ ਮਨ ਸੁਣਦਾ ਹੀ ਨਹੀਂ ਧਿਆਨ ਨਾਲ। ਕਹਿੰਦੇ ਤੇ ਮੈਨੂੰ ਪਹਿਲਾਂ ਹੀ ਪਤਾ ਹੈ ਵੀ ਬੰਦੇ ਦਾ ਮਨੋਰਥ ਛੇ ਰੱਬ ਨੂੰ ਮਿਲਣਾ, ਤੇ ਮੈਨੂੰ ਪਤਾ ਹੈ। ਸਤਿਗੁਰੂ ਜੀ ਅੱਜ ਅਗਲਾ ਇੱਕ ਹੋਰ ਬਚਨ ਕਰਦੇ ਨੇ, ਇਹ ਸ਼ਬਦ ਦੀ ਅਖੀਰਲੀ ਪੰਕਤੀ ਤੋਂ ਸ਼ੁਰੂ ਕਰ ਰਿਹਾ। ਸਾਹਿਬ ਕਹਿੰਦੇ ਨੇ ਅਕਾਲ ਪੁਰਖ ਵੱਸਦਾ ਤੇ ਸਾਰੀ ਜਗ੍ਹਾ ਤੇ ਵੀ, ਸਾਡੇ ਅੰਦਰ ਵੀ ਬਾਹਰ ਵੀ, ਪਰ ਉਹਨੂੰ ਮਿਲਣਾ ਹੀ, ਪਰ ਮਿਲੀਏ ਕਿਵੇਂ? ਉਹ ਬੰਦਾ ਤੇ ਕਹਿ ਨਹੀਂ ਜਿਹਦੇ ਕੋਲ ਅਸੀਂ ਸਫ਼ਰ ਕਰਕੇ ਪਹੁੰਚ ਜਾਵਾਂਗੇ, ਉਹ ਜੋ ਤੇ ਉਸ ਦਾ ਕੋਈ ਇੱਕ ਸਰੂਪ ਨਹੀਂ। ਉਸ ਦੇ ਸਰੂਪਾਂ ਨੂੰ ਜਾਪ ਸਾਹਿਬ ਅੰਦਰ ਕਿੰਨੇ ਨਾਵਾਂ ਨਾਲ ਉਹਨੂੰ ਯਾਦ ਕੀਤਾ ਹੈ, ਉਹਦੇ ਨਾਲ ਜੁੜਨ ਦਾ ਸਤਿਗੁਰੂ ਢੰਗ ਤੇ ਜੁਗਤੀ ਦੱਸਦੇ ਨੇ। ਕਹਿੰਦੇ ਜਿਹਨੇ ਅਕਾਲ ਪੁਰਖ ਨੂੰ ਮਿਲ ਕੇ ਉਹਦਾ ਰਸ ਅੰਦਰੋਂ ਮਾਨਣਾ ਹੋਵੇ, ਜਿੱਥੇ ਅਨੇਕਾਂ ਸੰਗੀਤ ਤੇ ਵਾਜੇ ਵੱਜ ਰਹੇ ਨੇ, ਉਹਦੀ ਸ਼ੋਭਾ ਬਿਆਨ ਹੀ ਨਹੀਂ ਕੀਤੀ ਜਾ ਸਕਦੀ, ਉਹ ਅਕਾਲ ਪੁਰਖ ਕਿਵੇਂ ਅੰਦਰ ਵਰਤ ਰਿਹਾ। ਕਹਿੰਦੇ ਜੇਕਰ ਉਹਦੇ ਨਾਲ ਜੁੜਨਾ ਹੋ ਇੱਥੇ ਦੋ ਕੰਮ ਕਰਨੇ ਚਾਹੀਦੇ ਨੇ। ਕਿਹੜੇ? ਕਹਿੰਦੇ ਇੱਕ ਸਾਧ ਸੰਗਤ ਵਿੱਚ ਆਓ, ਅਤੇ ਦੂਸਰਾ ਇੱਥੇ ਆਪਣੇ ਅੰਦਰ ਸ਼ਰਧਾ ਭਾਵਨਾ ਅੰਤਾਂ ਦਾ ਪਿਆਰ ਆਪਣੇ ਦਿਲ ਵਿੱਚ ਬਣਾਓ। ਹੁਣ ਸਾਧ ਸੰਗਤ ਅਤੇ ਭਾਵਨਾ ਦੋ ਚੀਜ਼ਾਂ ਨੇ ਗੁਰੂ ਕੇ ਪਿਆਰਿਓ। ਸੰਗਤ ਕਰਨ ਦਾ ਹੁਕਮ ਇੰਨੀ ਵਾਰੀ ਸੁਣ ਚੁੱਕੇ ਹਾਂ ਵੀ ਇੱਧਰ ਬਹੁਤਾ ਧਿਆਨ ਹੀ ਨਹੀਂ ਖਿੱਚਿਆ ਜਾਂਦਾ। ਬੰਦਾ ਕਹੇਗਾ ਮੈਂ ਤੇ ਗੁਨਾਹਗਾਰ ਪਾਪੀ ਜਾਂ ਦੁਨੀਆਦਾਰ ਮੈਂ ਹੀ ਹਾਂ, ਅਤੇ ਮੇਰੇ ਵਰਗੇ ਮੇਰੇ ਨਾਲ ਭੈਣ ਭਰਾ ਬੈਠੇ ਨੇ, ਇੱਥੇ ਕੀ ਫਰਕ ਪੈ ਜਾਏਗਾ? ਮੈਂ ਜਾਣਦਾ ਵਾਂ ਇਹ ਮੇਰਾ ਚਾਚੇ ਦਾ ਜਾਂ ਮੇਰਾ ਦੋਸਤ ਹੈ ਜਾਂ ਮੇਰੇ ਨਾਲ ਦੇ ਸ਼ਹਿਰ ਦੇ ਜਾਂ ਦੂਸਰੇ ਮੁਲਕ ਦੇ ਆਦਮੀ ਨੇ। ਸੁਰਤੀ ਆਦਮੀਆਂ ਦੀ ਸ਼ਕਲ ਵੇਖੇਗੇ, ਚਾਰ ਚੁਫੇਰੇ ਬੈਠੇ ਜੋ ਭੈਣ ਭਰਾ ਉਹਨਾਂ ਨੂੰ ਤੱਕਾਂਗੇ। ਸਤਿਗੁਰੂ ਕਹਿੰਦੇ ਨਹੀਂ, ਇਹ ਨਹੀਂ ਵੇਖਣਾ, ਤੂੰ ਅੱਖ ਬੰਦ ਕਰ ਸੰਗਤ ਵਿੱਚ ਆ ਕੇ। ਗੁਰੂ ਕੇ ਪਿਆਰਿਓ, ਸਤਿਗੁਰੂ ਜੀ ਦੇ ਪਿਆਰੇ ਭਾਈ ਗੁਰਦਾਸ ਸਾਹਿਬ ਦਾ ਇੱਕ ਬੱਚਾ ਨੇ, ਕਹਿੰਦੇ ਗੁਰਸਿੱਖੀ ਦਾ ਸਿੱਖਣਾ ਸ਼ਬਦ ਸੁਰਤ ਸਤ ਸੰਗਤ ਸਿੱਖ ਹੈ। ਕਹਿੰਦੇ ਗੁਰਸਿੱਖ ਕੇਵਲ ਸੰਗਤ ਵਿੱਚ ਆ ਕੇ ਨਹੀਂ, ਇੱਥੇ ਕੁਝ ਸਿੱਖਣਾ ਹੈ। ਜਦੋਂ ਸਿੱਖਣਾ ਹੋਵੇ ਜਿਹੜਾ ਸਿਖਾ ਰਹੇ ਇੱਥੇ ਤੇ ਸਤਿਗੁਰੂ ਜੀ ਸਿਖਾਉਂਦੇ ਨੇ। ਕਹਿੰਦੇ ਉੱਧਰ ਧਿਆਨ ਤਿੰਨ ਚੀਜ਼ਾਂ ਨੇ, ਇੱਕ ਸਤਿਗੁਰੂ ਹੋਣ ਜ਼ਿੰਦਗੀ ਦੇ ਅੰਦਰ, ਦੂਸਰਾ ਗੁਰੂ ਕੀ ਸੰਗਤ ਵਿੱਚ ਆਈਏ, ਅਤੇ ਤੀਸਰਾ ਧਿਆਨ ਜੋੜੀਏ ਗੁਰੂ ਸ਼ਬਦ ਨੂੰ ਨਾਲ ਲੈ ਕੇ। ਜੇ ਸੰਗਤ ਵਿੱਚ ਆ ਕੇ ਨੇਤਰ ਬੰਦ ਕਰ ਵਾਹਿਗੁਰੂ ਸ਼ਬਦ ਅੰਦਰ ਆਪਣੇ ਬਗੈਰ ਬੋਲੇ ਤੋਂ ਖੋਵੇ, ਅਤੇ ਸਾਹਮਣੇ ਕੇਵਲ ਸਤਿਗੁਰੂ ਜੀ ਅੱਖ ਬੰਦ ਨਾਲ ਹੋਣ। ਗੁਰੂ ਕੇ ਪਿਆਰਿਓ, ਸਾਹਿਬ ਕਹਿੰਦੇ ਫਿਰ ਅੰਦਰ ਭਾਵਨਾ ਬਣਾ ਕੇ ਤੁਰਨਾ, ਫਿਰ ਵੇਖਣਾ ਵੀ ਇਹਦੇ 'ਚੋਂ ਕੀ ਕੁਛ ਨਿਕਲਦਾ ਇਹ ਖੱਡ ਚੰਮ ਦੇ ਇਹ ਸਰੀਰ ਦੇ ਅੰਦਰੋਂ। ਸਤਿਗੁਰੂ ਜੀ ਨੇ ਸਾਫ ਕਿਹਾ ਹੈ ਨਾ ਭਈ ਸਾਧ ਸੰਗ ਰਮਈਆ ਰਸ ਪਾਇਓ, ਅਕਾਲ ਪੁਰਖ ਦਾ ਰਸ ਮਿਲਦਾ ਸਾਧ ਸੰਗਤ ਵਿੱਚ ਆ ਕੇ। ਨਾਨਕ ਜਾਕੈ ਭਾਵਨੀ ਨਿੱਕੀ, ਜਿਨ੍ਹਾਂ ਦੀ ਭਾਵਨਾ ਨਿੱਕੀ ਚੰਗੀ ਪਵਿੱਤਰ ਬਣ ਗਈ ਹੈ। ਅਤੇ ਜੇਕਰ ਗੁਰੂ ਕੇ ਪਿਆਰਿਓ, ਮੈਂ ਬੇਨਤੀ ਕਰਨ ਲੱਗਾ ਸੀ, ਸਾਧ ਸੰਗਤ ਵਿੱਚ ਆ ਕੇ ਸ਼ਰਧਾ ਨਹੀਂ ਬਣੀ, ਜੇ ਅੰਦਰ ਨੇ ਮੰਨਿਆ ਹੀ ਨਹੀਂ ਵੀ ਇੱਥੇ ਗੁਰੂ ਨਾਨਕ ਸਾਹਿਬ ਦੀ ਪ੍ਰਤੱਖ ਕਲਾ ਵਰਤਣੀ ਹੈ। ਸਾਹਿਬ ਕਹਿੰਦੇ ਸੋਚਿਆ ਨਹੀਂ ਖੋਣਾ,
ਜਿਉਂ ਜਿਉਂ ਗੁਰੂ ਕੇ ਸ਼ਬਦ ਦਾ ਅਭਿਆਸ ਕਰਾਂਗੇ ਭਾਵਨਾ ਵੀ ਤਾਂ ਹੀ ਬਣਦੀ ਹੈ, ਭਾਵਨਾ ਬਣਦੀ ਹੈ ਤੇ ਤਿਉਂ ਤੋਂ ਇਸ ਨੂੰ ਅੰਦਰੋਂ ਰਸ ਆਉਣਾ ਸ਼ੁਰੂ ਹੋ ਜਾਂਦਾ ਹੈ। ਉਹ ਰਸ ਆਪਾਂ ਜ਼ੋਰ ਨਾਲ ਨਹੀਂ ਲੈ ਸਕਦੇ, ਬਹੁਤੇ ਸਿਆਣੇ ਬਣ ਕੇ ਨਹੀਂ ਲੈ ਸਕਦੇ, ਸਾਡੇ ਕੋਲ ਭਾਵੇਂ ਕੱਖਾਂ ਦੀ ਕੁੱਲੀ ਅਤੇ ਭਾਵੇਂ ਕਰੋੜਾਂ ਰੁਪਈਆ, ਉਹਦੇ ਨਾਲ ਇਹਦਾ ਕੋਈ ਵਾਸਤਾ ਨਹੀਂ। ਇਹ ਤੇ ਵੀ ਭਾਵਨਾ ਅਤੇ ਸ਼ਰਧਾ। ਸਾਧ ਸੰਗਤ, ਤੁਸਾਂ ਕਈ ਵਾਰ ਇਹ ਚੀਜ਼ ਸੁਣੀ ਹੈ ਨਾ, ਜਦੋਂ ਧੰਨ ਗੁਰੂ ਅਮਰਦਾਸ ਪਿਤਾ ਮਹਾਰਾਜ ਦੁਰਗਾਦਾਸ ਨੂੰ ਕਹਿਣ ਲੱਗੇ, ਦੇਖ ਸੱਜਣਾ ਤੂੰ ਕਦੇ ਜੋਤਿਸ਼ ਵਿੱਦਿਆ ਨਾਲ ਸਾਡੇ ਚਰਨਾਂ 'ਚ ਕਮਲ ਪਦਮ ਵੇਖ ਕੇ ਕਿਹਾ ਸੀ ਤੁਸੀਂ ਬਹੁਤ ਵੱਡੇ ਚੱਕਰਵਰਤੀ ਰਾਜੇ ਬਣੋਗੇ, ਤੇਰੀ ਸੁਰਤੀ ਉੱਥੋਂ ਤੱਕ ਜਾ ਰਹੀ ਸੀ, ਅਕਾਲ ਪੁਰਖ ਦੀਆਂ ਰਹਿਮਤਾਂ ਵੱਲ ਨਹੀਂ। ਮਹਾਰਾਜ ਨੇ ਮਿਹਰ ਕੀਤੀ, ਗੁਰੂ ਅੰਗਦ ਸਾਹਿਬ ਨੇ ਰੱਬੀ ਜੋਤ ਜਗਾਈ, ਦਰਗਾਹ 'ਚੋਂ ਡਿਊਟੀ ਲੱਗੀ, ਅਕਾਲ ਪੁਰਖ ਨਾਲ ਇੱਕਮਿਕ ਗੁਰੂ ਅਮਰਦਾਸ ਪਿਤਾ ਹੋਏ। ਹੁਣ ਜਦੋਂ ਮਿਲਿਆ ਤਾਂ ਉਹਨੂੰ ਕਹਿੰਦੇ ਮੰਗ, ਕੀ ਮੰਗਦਾ ਹੈ ਇਸ ਘਰ ਵਿੱਚ ਆ ਕੇ? ਜਦੋਂ ਉਹਨੂੰ ਮੰਗਣ ਲਈ ਕਿਹਾ ਤਾਂ ਉਹ ਸੋਚੀ ਪੈ ਗਿਆ, ਵਿਚਾਰਨਾ ਸਾਖੀ 'ਚ ਬਹੁਤ ਵਾਰੀ ਵਿਚਾਰੀਏ, ਇੱਥੇ ਵੱਡੀ ਤੋਂ ਵੱਡੀ ਰਹਿਮਤ ਵਰਤਾਉਣ ਲਈ 10 ਗੁਰੂ ਨੇ ਸੰਗਤ ਕਾਇਮ ਕੀਤੀ ਹੈ। ਦੁਨਿਆਵੀ ਮੰਗ ਹੋਵੇ ਤਾਂ ਵੀ ਮਹਾਰਾਜ ਕਹਿੰਦੇ ਸੰਗਤ ਦੀ ਸੇਵਾ ਕਰੋ, ਲੰਗਰਾਂ ਦੀ ਸੇਵਾ ਕਰੋ, ਅਰਦਾਸ ਕਰਾਓ ਗੁਰੂ ਕੀ ਸੰਗਤ ਤੋਂ, ਮਹਾਰਾਜ ਉਹ ਪੂਰੀਆਂ ਕਰਨਗੇ। ਜੇਕਰ ਅੰਦਰ ਨੂੰ ਟਿਕਾਣਾ ਹੈ ਤਾਂ ਉਹ ਕਹੇ ਸਾਧ ਸੰਗਤ ਵਿੱਚ ਆਓ ਅਤੇ ਜੁੜ ਕੇ ਬੈਠੋ, ਜੇ ਪਰਮੇਸ਼ੁਰ ਨੂੰ ਮਿਲਣਾ ਹੈ ਤਾਂ ਉਹ ਕਹੇ ਵੀ ਸੰਗਤ ਵਿੱਚ ਆਵੋ, ਇੱਥੇ ਸਭੋ ਕੁਝ ਹੈ। ਪਰ ਉਹ ਸਭੋ ਕੁਝ ਪਿਆਰਿਓ ਜੇ ਤੁਰਾਂਗੇ ਤਾਂ ਇਸ ਕਹਾਣੀ ਦਾ ਪਤਾ ਲੱਗਦਾ, ਜੇ ਤੁਰੇ ਨਹੀਂ ਸੁਣੀਏ ਭਾਵੇਂ 100 ਸਾਲ ਅਤੇ ਸੁਣਾਈਏ ਭਾਵੇਂ 100 ਸਾਲ, ਖੜ੍ਹੇ ਉੱਥੇ ਦੇ ਉੱਥੇ ਰਹਾਂਗੇ। ਜਦੋਂ ਕੋਈ ਤੁਰਦਾ, ਜਦੋਂ ਕੋਈ ਤੁਰਦਾ ਤਾਂ ਉਹਨੂੰ ਕੋਈ ਬਖਸ਼ਿਸ਼ ਮਾੜੀ ਜਿਹੀ ਵੀ ਮਿਲ ਜਾਵੇ, ਇੱਕਦਮ ਜੀਵਨ ਬਦਲੇਗਾ। ਉਹਨੂੰ ਕਿਹਾ ਮੰਗ, ਉਹ ਸੋਚੀ ਪੈ ਗਿਆ, ਗਰੀਬ ਆ ਘਰੋਂ, ਪੈਸਾ ਟਕਾ ਚਾਹੀਦਾ ਹੈ, ਪਰ ਮਹਾਰਾਜ ਤਰੁੱਠੇ ਖਾਨ, ਜੇ ਪੈਸਾ ਟਕਾ ਬਹੁਤ ਮਿਲਿਆ, ਜੇ ਅੰਦਰੋਂ ਨਿਰੰਕਾਰ ਦੀ ਰਹਿਮਤ ਨਾਲ ਜੁੜਨਾ ਨਾ ਮਿਲਿਆ, ਨਾਮ ਨਾ ਮਿਲਿਆ, ਤਾਂ ਜੀਵਨ ਵਿਅਰਥ ਹੈ, ਕੀ ਮੂੰਹ ਦਿਖਾਵਾਂਗਾ ਰੱਬ ਨੂੰ ਜਾ ਕੇ? ਅਤੇ ਜੇ ਨਾਮ ਮਿਲ ਗਿਆ, ਮੈਨੂੰ ਸਮਝਣਾ ਜ਼ਰਾ ਇਸ ਗੱਲ ਨੂੰ, ਜੇ ਨਾਮ ਮਿਲ ਗਿਆ, ਵਾਹਿਗੁਰੂ ਸ਼ਬਦ ਮਿਲ ਗਿਆ, ਥੋੜ੍ਹਾ ਸੁਰਤੀ ਨੂੰ ਰਸ ਆ ਗਿਆ, ਜੇ ਪੈਸਾ ਨਾ ਕੋਲ ਹੋਇਆ ਤਾਂ ਦੁਨੀਆਂ ਵਿੱਚ ਰਵਾਂਗਾ ਕਿਵੇਂ? ਮੈਂ ਦੁਨੀਆਂ ਵਿੱਚ ਰਹਿ ਕੇ ਮਕਾਨ ਚਾਹੀਦਾ, ਰੋਟੀ ਚਾਹੀਦੀ ਹੈ, ਕੱਪੜਾ ਲੀੜਾ ਚਾਹੀਦਾ, ਸੁੱਖ ਦੇ ਸਾਧਨ ਚਾਹੀਦੇ ਹਨ। ਇਹ ਕੇਵਲ ਉਹਦੀ ਕਹਾਣੀ ਨਹੀਂ, ਸਾਡੇ ਇਕੱਲੇ ਇਕੱਲੇ ਮਨ ਦੀ ਕਹਾਣੀ ਜੇ, ਜਿੱਥੋਂ ਆ ਕੇ ਮਨ ਮਹਾਰਾਜ ਤੋਂ ਦੂਰ ਸਾਨੂੰ ਲੈ ਜਾਂਦਾ, ਇਸ ਰਸਤੇ 'ਤੇ ਤੁਰਨ ਨਹੀਂ ਦਿੰਦਾ। ਉਹ ਸੋਚਦਾ ਹੈ ਜੇ ਨਾਮ ਮਿਲਿਆ ਅਤੇ ਧਨ ਨਾ ਮਿਲਿਆ ਤਾਂ ਮੈਂ ਕਿਵੇਂ ਗੁਜ਼ਾਰਾ ਕਰਾਂਗਾ? ਜੇ ਧਨ ਮਿਲਿਆ ਦੁਨੀਆ ਵੀ, ਨਾਮ ਦਾ ਧਨ ਨਾ ਮਿਲਿਆ ਤਾਂ ਫਿਰ ਮੇਰਾ ਅੱਗਾ ਗਵਾਚੇਗਾ। ਕਿੰਨਾ ਚਿਰ ਸੋਚਣ ਤੋਂ ਬਾਅਦ ਸਤਿਗੁਰੂ ਜੀ ਕਹਿੰਦੇ ਕੀ ਸੋਚ ਰਿਹਾ ਹੈ? ਗਰੀਬ ਅਨਵਾਜ ਪਿਤਾ ਮਹਾਰਾਜ, ਮੰਗ ਇੱਕ ਮੰਗਣੀ ਹੈ, ਸੋਚਦਾ ਦੁਨਿਆਵੀ ਧਨ ਦਿਓਗੇ, ਨਾਮ ਨਾ ਮਿਲਿਆ ਤਾਂ ਪਰਲੋਕ ਗਵਾਚਦਾ, ਨਾਮ ਮਿਲ ਗਿਆ ਧਨ ਨਾ ਮਿਲਿਆ ਤਾਂ ਇਸ ਦੁਨੀਆ ਵਿੱਚ ਰਹਿਣਾ ਔਖਾ ਹੈ, ਮੈਂ ਕੀ ਮੰਗਾਂ? ਸਤਿਗੁਰੂ ਕਹਿਣ ਲੱਗੇ ਤੈਨੂੰ ਇਸ ਦੁਨਿਆਵੀ ਧਨ ਦਾ ਪਤਾ ਹੈ ਵੀ ਜੇ ਕੋਲ ਹੋਵੇ ਮਕਾਨ ਅਤੇ ਜ਼ਮੀਨਾਂ ਖਰੀਦ ਸਕਦੇ ਹਾਂ, ਪੈਸਾ ਕੋਲ ਹੋਵੇ ਸਾਡੇ ਕੋਲ, ਹਾਥੀ ਘੋੜੇ, ਅੱਜ ਕੱਲ੍ਹ ਦੇ ਅਜੋਕੇ ਨਵੇਂ ਸਾਧਨ ਭਾਵ ਸਵਾਰੀਆਂ, ਕੱਪੜਾ ਲੀੜਾ, ਪਦਵੀਆਂ ਵੱਡੀਆਂ ਤੋਂ ਵੱਡੀਆਂ ਮਿਲ ਸਕਦੀਆਂ ਨੇ। ਤੈਨੂੰ ਪਤਾ, ਹਰ ਮਨੁੱਖ ਨੂੰ ਪਤਾ ਇਹਦੇ ਨਾਲ ਕੀ ਕੁਛ ਮਿਲਦਾ, ਕੀ ਕੁਛ ਅਸੀਂ ਲੈਣਾ ਹੈ, ਪਰ ਤੂੰ ਨਾਮ ਧਨ ਦਾ ਅਜੇ ਕਦੇ ਸਵਾਦ ਨਹੀਂ ਚੱਕ ਕੇ ਵੇਖਿਆ, ਤੈਨੂੰ ਪਤਾ ਹੀ ਨਹੀਂ ਵੀ ਜਿਹਨੂੰ ਉਹ ਮਿਲ ਜਾਏ ਤਾਂ ਉਹਨੂੰ ਕੀ ਮਿਲਦਾ ਹੈ। ਸਾਡਾ ਵੀ ਅੰਦਰ ਡਰਦਾ ਹੈ ਨਾ, ਨਾਮ ਦੀ ਕਿਹੜੀ ਗੱਲ, ਅਤੇ ਸਵੇਰੇ ਸ਼ਾਮ ਥੋੜ੍ਹਾ ਜਿਹਾ ਪਾਠ ਕਰਕੇ ਸਰ ਜਾਂਦਾ ਹੈ। ਮੰਗਣ ਵਾਲੀ ਚੀਜ਼ 'ਤੇ ਦੁਨਿਆਵੀ ਸੁੱਖ ਮੰਗੀਏ, ਸਾਧਨ ਮੰਗੀਏ? ਸਤਿਗੁਰੂ ਕਹਿਣ ਲੱਗੇ ਚੁੱਕ ਭੁਲੇਖਾ ਹੈ, ਕਹਿਣ ਲੱਗੇ ਜਾਓ ਗੁਰੂ ਨਾਨਕ ਸਾਹਿਬ ਦੇ ਘਰੋਂ, ਤੈਨੂੰ ਦੋਨੋਂ ਚੀਜ਼ਾਂ ਮਿਲਣਗੀਆਂ। ਜਬ ਲਗ ਜੀਓ, ਜਿੰਨਾ ਚਿਰ ਜਿਉਂਦੇ ਹੋ ਉਨਾ ਚਿਰ ਧਨ ਬਹੁ ਪਾਵੋ, ਪੈਸੇ ਦੀ ਕਮੀ ਨਹੀਂ ਰਹੇਗੀ। ਸਿਮਰੋ ਸਤਿਨਾਮ ਲਿਵ ਲਾਭ, ਨਾਮ ਸਿਮਰੋਗੇ ਤੇ ਲਿਵ ਲੱਗੇਗੀ। ਜਰਾ ਹੋਇਆ ਕਿ
ਜਦੋਂ ਸਤਿਗੁਰੂ ਜੀ ਨੇ ਬਚਨ ਕੀਤਾ ਲਿਵ ਲੱਗ ਗਈ, ਅੰਦਰ ਗਿਆ, ਜਿਹਨੂੰ ਅੱਜ ਪੰਚਮ ਪਿਤਾ ਨੇ ਕਿਹਾ ਸੀ ਰਮਈਆ ਰਸ ਪਾਇਓ। ਜਦੋਂ ਸੁਰਤੀ ਆਪਣੇ ਅੰਦਰ ਗਏ, ਉਸ ਰਸ ਨੂੰ ਛੋਇਆ, ਉਸ ਰਸ ਨਾਲ ਜੁੜੀ, ਉਸ ਤੋਂ ਬਾਅਦ ਇੱਕਦਮ ਜਿਹੜੀ ਕਲਾ ਵਰਤੀ ਉਹ ਕੀ ਹੈ, ਉਸ ਦੇ ਅੰਦਰ ਦੁਨਿਆਵੀ ਧਨ ਦੇ ਇੱਕ ਪੈਸੇ ਜਿੰਨੇ ਵੀ ਖਿੱਚ ਨਾ ਰਹੇ, ਕਿਉਂਕਿ ਉਦੋਂ ਪਹਿਲਾਂ ਨੂੰ ਪਤਾ ਨਹੀਂ ਸੀ ਵੀ ਸੱਚਮੁੱਚ ਇਸ ਰਸ ਵਿੱਚ ਇੰਨਾ ਕੁਝ ਹੈ। ਪਹਿਲਾਂ ਨੂੰ ਲੱਗਦਾ ਸੀ ਭੁੱਖਾ, ਤੁਸੀਂ ਕਦੇ ਵੇਖ ਲਓ ਭਾਵੇਂ ਬੰਦਾ ਇੱਕ ਮੁਲਕ ਦਾ ਨਹੀਂ ਪੂਰੇ ਦੁਨੀਆ ਦਾ ਵੀ ਇਹਨੂੰ ਬਾਦਸ਼ਾਹ ਬਣਾ ਦਿਓ, ਅੰਦਰ ਕਦੇ ਰੱਜੇਗਾ ਨਹੀਂ, ਖਾਲੀਪਨ ਮਹਿਸੂਸ ਕਰੇਗਾ। ਇੱਕੋ ਇੱਕ ਅਕਾਲ ਪੁਰਖ ਦਾ ਨਾਮ ਧਨਕ ਹੈ ਜਿਹਨੂੰ ਉਹਦੀ ਕਿਰਪਾ ਨਾਲ ਸ਼ੋਅ ਮਿਲੇ, ਉਸ ਤੋਂ ਬਾਅਦ ਉਹ ਰੱਜੇਗਾ ਅਤੇ ਤ੍ਰਿਪਤ ਹੋਏਗਾ। ਜਦੋਂ ਬਚਨ ਹੋਇਆ ਜੁੜਿਆ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਲਾ ਵਰਤੇ, ਬਹਿੰਦਾ ਏ ਉੱਠਦਾ ਏ, ਪਰ ਅੰਦਰ ਕਿਸੇ ਰਸ ਦੇ ਸਵਾਦ ਵਿੱਚ ਬਹਿੰਦਾ ਹੈ। ਜ਼ਿੰਦਗੀ ਪਹਿਲਾਂ ਵੀ ਸੀ ਧਰਮ ਦੇ ਰਾਹ 'ਤੇ ਤੁਰਦਾ, ਪਰ ਧਰਮ ਦੇ ਬਾਹਰੀ ਪੱਖ ਕੋਲ ਸਨ, ਅੰਦਰ ਦੀ ਦੁਨੀਆ ਨਹੀਂ ਸੀ ਵੇਖੇ। ਗੁਰੂ ਕੇ ਪਰ ਜਦੋਂ ਵੇਖੇ ਉਦੋਂ ਕੋਈ ਮੰਗ ਨਹੀਂ, ਇੰਨਾ ਜੁੜਿਆ ਭਈ ਇੰਨਾ ਜੁੜਿਆ, ਉਹਨੂੰ ਰੱਬ ਤੋਂ ਇਲਾਵਾ ਨਾ ਕੁਝ ਦਿਸਦਾ, ਨਾ ਕੁਝ ਮੰਗਦਾ, ਨਾ ਕਿਸੇ ਚੀਜ਼ ਦੀ ਖਿੱਚ। ਗੁਰੂ ਅਮਰਦਾਸ ਪਿਤਾ ਨੇ 22 ਮੰਜੀਆਂ 'ਚੋਂ ਇੱਕ ਮੰਜੇ ਉਹਨੂੰ ਬਖਸ਼ੇ। ਮੰਜੀ ਕਿਹਨੂੰ ਦਿੰਦੇ ਸਨ? ਜੋ ਆਪ ਜੁੜ ਕੇ ਕਿਸੇ ਦੂਸਰੇ ਨੂੰ ਜੋੜ ਸਕਦਾ ਹੋਏ। ਮੰਜੀ ਕਿਹਨੂੰ ਦਿੰਦੇ ਸਨ? ਜਿਹਦੇ ਅੰਦਰ ਰਮਈਆ ਰਸ ਦੀਆਂ ਧਾਰਾਂ ਲਗਾਤਾਰ ਚੱਲਦੀਆਂ ਹੋਣ ਅਤੇ ਕਿਸੇ ਦੂਸਰੇ ਨੂੰ ਉਸ ਰਸ ਵਿੱਚ ਗੜੂੰਦ ਕਰ ਸਕਦਾ ਹੋਏ। ਜਿਹਨੇ ਆਪਣੇ ਅੰਦਰੋਂ ਗੁਰੂ ਦੀ ਕਿਰਪਾ ਨਾਲ ਜਿਹੜੇ ਅੱਜ ਬਚਨ ਨੇ ਪ੍ਰੇਖ ਕੀ ਸ਼ੋਭ ਸੁਖਾਵ ਨੇ ਨੀਕੀ, ਸੋਹਣੇ ਅਕਾਲ ਪੁਰਖ ਨਾਲ ਅੰਦਰੋਂ ਜੁੜ ਕੇ ਉਹਦੀਆਂ ਰਹਿਮਤਾਂ ਸੋਹਣੀਆਂ ਨੂੰ ਮਾਣਦਾ ਹੋਏ, ਉਹ ਮੰਜੀ ਦੇਣੀ ਗੁਰੂ ਕੇ ਪਿਆਰਿਓ। ਬਸ ਇੱਥੇ ਆ ਕੇ ਮਨ ਅੱਗੇ ਤੁਰਨ ਨਹੀਂ ਦਿੰਦਾ। ਇਹ ਕਹਿੰਦੇ ਕੀ ਪਤਾ ਪਾਠ ਕੀਤਿਆਂ ਸਿਮਰਨ ਕੀਤਿਆਂ ਕੁਝ ਮਿਲੇ ਕਿ ਨਾ। ਕਹਿੰਦੇ ਇੰਨਾ ਕੁਝ ਮਿਲੇਗਾ, ਤੁਸੀਂ ਦਾਤੇ ਬਣ ਕੇ ਜੀਓਗੇ, ਮੰਗਤੇ ਬਣ ਕੇ ਨਹੀਂ ਜੀਓਗੇ। ਇੱਕਦਮ ਗੁਰੂ ਕੇ ਪਿਆਰਿਓ, ਤਿੰਨ ਚੀਜ਼ਾਂ ਸਤਿਗੁਰੂ ਜੀ ਇੱਕਦਮ ਸਿੱਖ ਦੇ ਜੀਵਨ ਵਿੱਚ ਪਾਉਂਦੇ ਜਦੋਂ ਕੋਈ ਭਾਵਨਾ ਅਤੇ ਸ਼ਰਧਾ ਨਾਲ ਆਵੇ, ਸਾਡੀ ਜ਼ਿੰਦਗੀ 'ਚ ਇਨਕਲਾਬ ਲਿਆਉਂਦੇ ਨੇ। ਦੂਸਰਾ, ਮਨ ਤੋਂ ਆਜ਼ਾਦ ਕਰਦੇ ਨੇ। ਤੀਸਰਾ, ਸਾਡੇ ਅੰਦਰ ਰੱਬ ਅਤੇ ਰੱਬ ਦੀ ਮਨੁੱਖਤਾ ਲਈ ਅੰਤਾਂ ਦਾ ਪਿਆਰ ਪਾਉਂਦੇ ਨੇ। ਇਨਕਲਾਬ ਦਾ ਮਤਲਬ ਹੁੰਦਾ ਇੱਕਦਮ ਯੂ ਟਰਨ ਮਾਰਨੇ, ਜ਼ਿੰਦਗੀ ਦਾ ਮਨੋਰਥ ਕੁਝ ਹੋਰ, ਸੋਚਾਂ ਹੋਰ, ਤੁਰ ਰਹੇ ਸਾਂ ਕੇਵਲ ਅਤੇ ਕੇਵਲ ਦੁਨੀਆ ਇਕੱਠੀ ਕਰਨ ਲਈ। ਜਦੋਂ ਸਤਿਗੁਰੂ ਦੀ ਮਿਹਰ ਖੁੰਦੀ ਗੁਰੂ ਕੇ ਪਿਆਰਿਓ, ਇੱਕਦਮ ਬੰਦਾ ਉਸ ਰਾਹ ਨੂੰ ਛੱਡ ਕੇ ਰੱਬ ਵੱਲ ਮੂੰਹ ਕਰਕੇ ਤੁਰਦਾ ਹੈ। 10 ਗੁਰੂ ਸਾਹਿਬਾਨਾਂ ਜੀਵਨ ਪੜ੍ਹੋ, ਤੁਹਾਨੂੰ ਇੱਕਦਮ ਮਿਲੇਗਾ, ਚਾਹੇ ਉਹ ਦੌਲਤਾਂ ਦਾਈ ਤੋਂ ਸ਼ੁਰੂ ਕਰੋ। ਕੇਵਲ ਦੀਦਾਰ ਕਰਨ ਤੋਂ ਬਾਅਦ ਉਹ ਕੁਛ ਮੰਗਦੀ ਨਹੀਂ, ਇਹ ਕਹਿੰਦੀ ਜਿਹੜਾ ਆਨੰਦ ਮਿਲਿਆ ਇਹ ਮੇਰੇ ਕੋਲ ਰਹਿਣ ਦਿਓ। ਸਤਸੰਗਿਓ, ਭਾਵੇਂ ਉਹ ਦੌਲਤ ਇੱਕ ਮੈਦਾਨੀ ਜੰਗ ਦੇ ਅੰਦਰ ਸੈਦ ਖਾਨ ਵਰਗਿਆਂ ਨੂੰ ਮਿਲੀ, ਉਹ ਬਹਾਦਰੀ ਅਤੇ ਜਰਨੈਲੀ ਛੱਡ ਕੇ ਫਕੀਰ ਖੋਣਾ ਪ੍ਰਵਾਨ ਕਰਦਾ ਹੈ। ਆਜ਼ਾਦ ਦਾ ਮਤਲਬ ਹੁੰਦਾ ਏ ਅਸੀਂ ਸਾਰੀ ਦੁਨੀਆ ਮਨ ਦੇ ਗੁਲਾਮ ਹਾਂ, ਜੋ ਮਨ ਕਹਿੰਦਾ ਉਹ ਅਸੀਂ ਕਰਦੇ ਹਾਂ। ਲੱਖ ਭਾਵੇਂ ਕਹੀ ਜਾਈਏ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਸਾਡੇ ਗੁਰੂ ਕਨ, ਅਸੀਂ ਮਨ ਦੇ ਮੰਨਣ ਦਾ ਮਤਲਬ ਹੁੰਦਾ ਏ ਜੋ ਮਹਾਰਾਜ ਜੀ ਹੁਕਮ ਕਰਨ ਉਹਨੂੰ ਜੀਵਨ ਵਿੱਚ ਪ੍ਰੈਕਟੀਕਲ ਕਰਨਾ, ਜੇ ਉਹ ਨਹੀਂ ਹੋ ਰਿਹਾ ਤਾਂ ਅਜੇ ਸਾਥੋਂ ਮੰਨਿਆ ਨਹੀਂ ਗਿਆ। ਤਾਂ ਹੀ ਮਹਾਰਾਜ ਨੂੰ ਮੰਨਣਾ ਸੌਖਾ ਵੀ ਬੜਾ ਹੈ ਅਤੇ ਔਖਾ ਵੀ ਬੜਾ ਹੈ। ਸੌਖਾ ਬੜਾ ਹੈ ਨਾ, ਮਹਾਰਾਜ ਕਹਿੰਦੇ ਤਵੀਤ ਧਾਗਿਆਂ ਨਾਲ ਜੁੜੋ, ਨਾ ਕਿਸੇ ਬੰਦੇ ਦੇ ਗੁਲਾਮ ਬਣੋ, ਨਾ ਕਿਧਰੇ ਨਹਿਰਾਂ ਅਤੇ ਇੱਧਰ ਕਿਧਰੇ ਸੂਰਜ ਚੰਦਰਮਾ ਵੱਲ ਜਾਓ, ਨਾ ਤੁਹਾਡੀ ਜਾਤ ਪੁੱਛਣ ਦੀ ਲੋੜ। ਕਿਤਨਾ ਸੌਖਾ ਹੈ ਵੀ ਸਿੱਧਾ ਹੀ ਵਾਹਿਗੁਰੂ ਕਹਿਣਾ, ਕੋਈ ਨਹੀਂ ਵੇਖਣਾ ਮਰਦਾਂ ਜਾਂ ਔਰਤਾਂ। ਔਖਾ ਕਿਉਂ ਬਣਦਾ ਏ? ਜੋ ਸਤਿਗੁਰੂ ਜੀ ਜੀਵਨ ਜਾਚ ਦੱਸਦੇ ਨੇ ਉਹ ਮਨ ਉਹਦੇ 'ਤੇ ਤੁਰਨ ਨਹੀਂ ਦਿੰਦਾ। ਦੁਨੀਆ ਜੋ ਕੁਛ ਸਿਖਾਉਂਦੀ ਹੈ ਉਹ ਕਹਿੰਦੀ ਉਹਦੇ ਨਾਲ ਖੋਮੇ ਇਕੱਠੀ ਕਰ, ਮਹਾਰਾਜ ਕਹਿੰਦੇ ਖੋਮੇ ਨੂੰ ਖਤਮ ਕਰਨਾ ਹੈ। ਸਤਿਗੁਰੂ ਤਰਸ ਕਰਕੇ ਸੇਵਾ ਸਿਮਰਨ ਕਰਵਾ ਕੇ ਮਨ ਤੋਂ ਆਜ਼ਾਦ ਕਰਵਾਉਂਦੇ ਕਾਹਨੂੰ, ਜੰਡ ਦੇ ਰੁੱਖ 'ਤੇ ਚੜ੍ਹਾਉਣ ਦਾ ਮਤਲਬ
मन कहेगा कदे इन्हां नूं ही फल लगे खान जिहदे कोल मन नहीं ਉਹ ਬਾਹਰੋਂ ਰੁੱਖ ਤੇ ਚੜਦਾ ਤੇ ਅੰਦਰੋਂ ਗੁਰੂ ਨਾਨਕ ਸਾਹਿਬ ਦੇ ਤਖਤ ਤੇ ਚੜ ਕੇ ਬਹਿੰਦਾ ਹੈ। ਇੱਥੇ ਮਨ ਦੀ ਲੋੜ ਨਹੀਂ, ਤਾਂ ਹੀ ਸਾਹਿਬ ਕਹਿੰਦੇ ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਇਸ ਮਨ ਨੂੰ ਕਹਿੰਦੇ ਵੇਚ ਛੱਡ, ਇਹਨੂੰ ਆਪਣੇ ਕੋਲ ਨਾ ਰੱਖੋ, ਇਹ ਖੁਆਰ ਹੀ ਕਰਦਾ ਹੈ। ਸਤਿਗੁਰੂ ਜੀ ਜਦੋਂ ਕਿਸੇ 'ਤੇ ਮਿਹਰਬਾਨ ਹੁੰਦੇ ਉਹਨੂੰ ਮਨ ਤੋਂ ਆਜ਼ਾਦ ਕਰਦੇ ਨੇ। ਇਹ ਜਿਉਂ ਜਿਉਂ ਰਸ ਆਉਂਦਾ ਹੈ ਨਾ, ਪਰ ਰਸ ਭਾਵਨਾ ਅਤੇ ਸ਼ਰਧਾ ਨਾਲ ਹੀ ਆਉਂਦਾ ਹੈ, ਇਵੇਂ ਨਹੀਂ ਵੀ ਹਰ ਕਿਸੇ ਨੂੰ ਆ ਜਾਏਗਾ। ਹਾਂ, ਹਰ ਕਿਸੇ ਵਾਸਤੇ ਹੈ, ਪਰ ਭਾਵਨਾ ਨਹੀਂ ਹਰ ਕਿਸੇ ਦੀ ਬਣਦੀ। ਮਨ ਇਹ ਕੋਈ ਨਾ ਕੋਈ ਗਲਤ ਫੁਰਨੇ ਅੰਦਰ ਪਾਈ ਜਾਂਦਾ, ਮਰਜ਼ ਵੱਲ ਧਿਆਨ ਨਹੀਂ ਜਾਣ ਦਿੰਦਾ, ਪਰ ਜਦੋਂ ਕਿਸੇ ਦੀ ਭਾਵਨਾ ਬਣ ਗਈ ਉਦੋਂ ਸਤਿਗੁਰੂ ਨੇ ਨਹੀਂ ਵੇਖਣਾ ਇਹ ਇੰਨੇ ਗੁਨਾਹ ਅਤੇ ਪਾਪ ਕਰਕੇ ਮੇਰੇ ਕੋਲ ਆਇਆ ਹੈ। ਜਿਹਦੀ ਉਮਰ ਕੀ ਹੈ ਉਹਦੇ ਇੱਕ ਸਕਿੰਟ ਦੇ ਅੰਦਰ ਜ਼ਿੰਦਗੀ ਬਦਲੇਗੀ, ਇੱਕ ਸਕਿੰਟ ਦੇ ਅੰਦਰ। ਤੀਸਰਾ, ਸਤਿਗੁਰੂ ਜੀ ਮਿਹਰ ਕਰਕੇ ਜਿਹਦੀ ਜ਼ਿੰਦਗੀ ਬਦਲਦੇ ਨੇ, ਮਨ ਤੋਂ ਆਜ਼ਾਦ ਕਰਨ, ਉਹਦੇ ਅੰਦਰ ਮੁਹੱਬਤ ਅਤੇ ਪਿਆਰ ਪਾਉਂਦੇ ਨੇ। ਉਹ ਪਿਆਰ ਕੇਵਲ ਰੱਬ ਨੂੰ ਨਹੀਂ, ਰੱਬ ਦੀ ਰਚਨਾ ਨੂੰ ਵੀ ਓਨਾ ਹੀ ਕਰੇਗਾ। ਉਹ ਕੇਵਲ ਮਨੁੱਖ ਨੂੰ ਨਹੀਂ, ਤਮਾਮ ਜੀਵ ਜੰਤੂ ਨੂੰ ਓਨਾ ਪਿਆਰ ਕਰੇਗਾ। ਪਰ ਕਦੋਂ? ਜਦੋਂ ਸਾਧ ਸੰਗਤ ਵਿੱਚ ਆ ਕੇ ਵਾਹਿਗੁਰੂ ਸ਼ਬਦ ਦੇ ਨਾਲ ਤੁਰੀਏ, ਭਾਵਨਾ ਵੀ ਅੰਦਰੋਂ ਖੋਵੇ। ਆਖੋ ਰਲ ਕੇ ਇੱਕ ਦੋ ਵਾਰ, ਜੇ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਗੁਰਮਤ ਲੈ ਹਰ ਬੋਲ, ਗੁਰਮਤ ਲੈ ਹਰ ਬੋਲ, ਗੁਰਮਤ ਮੇਰੇ ਕਹਿਣ ਤੋਂ ਮੁਰਾਦ ਗੁਰੂ ਕੇ ਪਿਆਰਿਓ, ਸਤਿਗੁਰੂ ਜੀ ਹੁਕਮ ਕਰ ਰਹੇ ਨੇ ਵੀ ਸਾਧ ਸੰਗਤ ਵਿੱਚ ਆਉਣਾ, ਅਕਾਲ ਪੁਰਖ ਜੀ ਦੇ ਚਰਨਾਂ ਨਾਲ ਪਿਆਰ ਪਾਉਣ ਲਈ ਅੰਦਰ ਨੂੰ ਜੋੜ ਕੇ ਅੰਦਰ ਜਾਣ ਦੀ ਕੋਸ਼ਿਸ਼ ਕਰੀਏ, ਅਰਦਾਸ ਕਰੀਏ। ਮਹਾਰਾਜ ਮੈਂ ਅੱਖ ਬੰਦ ਕਰਦਾ ਤੇ ਹਨੇਰਾ ਦਿਸਦਾ, ਕਦੋਂ ਘੜੀ ਆਏਗੀ ਜਦੋਂ ਮੈਂ ਵਾਹਿਗੁਰੂ ਕਵਾਂ ਤੇ ਅੰਦਰ ਚਾਨਣ ਬਣ ਕੇ ਤੇਰਾ ਪਿਆਰ ਵੀ ਮਹਿਸੂਸ ਕਰਾਂ? ਉਹ ਕਦੋਂ ਮੇਰੇ 'ਤੇ ਘੜੀ ਆਏਗੀ ਜਦੋਂ ਜਪਜੀ ਦਾ ਪਾਠ ਕਰਾਂ ਤੇ ਅੰਦਰ ਵੀ ਮੇਰੇ ਉਸ ਜਪਜੀ ਦਾ ਰਸ ਬਣ ਕੇ ਲਗਾਤਾਰ ਉਹ ਚੱਲ ਪਵੇ? ਮੈਨੂੰ ਕਿੰਨਾ ਚਿਰ ਹੋ ਗਿਆ ਜ਼ਿੰਦਗੀ 'ਚ ਆਨੰਦ ਸਾਹਿਬ ਪੜ੍ਹਦਿਆਂ, ਮੈਨੂੰ ਅੰਦਰੋਂ ਖਿਆਲ ਫੁਰਨੇ ਦੁਨੀਆਂ ਦੇ ਸੁਣਦੇ ਜਿਹੜੇ ਕਿ ਮੈਂ ਚਾਹੁੰਦਾ ਵੀ ਨੇ। ਉਹ ਕਦੋਂ ਘੜੀ ਆਏਗੀ ਜਦੋਂ ਮੈਂ ਵੀ ਕਵਾਂਗਾ, ਘਰ ਸਪਾਕਾ ਸ਼ਬਦ ਵਾਜੇ ਕਲਾ ਜਿੱਤ ਕਰ ਧਾਰੀਆ, ਅਰਦਾਸਾਂ ਭਾਵਨਾ ਅੰਦਰ ਖੋਵੇ। ਗੁਰੂ ਕੇ ਪਿਆਰਿਓ, ਭਾਵਨਾ ਇੱਕਦਮ ਸਫ਼ਰ ਛੋਟਾ ਕਰ ਦਿੰਦੀ, ਬਹੁਤ ਛੋਟਾ, ਜੇ ਭਾਵਨਾ ਬਣ ਜਾਏ ਸਹੀ। ਪਰ ਬਣਦੀ ਇਸ ਤਰ੍ਹਾਂ ਸੰਗਤ ਵਿੱਚ ਆਉਂਦਿਆਂ ਆਉਂਦਿਆਂ ਹੀ, ਜੇ ਭਾਵਨਾ ਨਹੀਂ ਬਣੀ ਤਾਂ ਸਾਹਿਬ ਕਹਿੰਦੇ ਦੇਖ ਤੈਨੂੰ ਕਿੰਨਾ ਚਿਰ ਹੋ ਗਿਆ, ਤੈ ਨਰ ਕਿਆ ਪੁਰਾਣ ਸੁਣ ਕੀ ਨਾ, ਕਿੰਨੇ ਕਿੰਨੇ ਤੂੰ ਧਰਮ ਦੇ ਲੈਕਚਰ ਸੁਣੇ, ਕੀ ਹੋਇਆ? ਅਨ ਭਾਵਨੀ ਭਗਤ ਨਹੀਂ ਉਪਜੈ ਭੁੱਖੈ ਦਾਨ ਨਾ ਦੇਣਾ। ਜੇਕਰ ਸੰਗਤ ਵਿੱਚ ਆਇਆ ਜਾਂ ਧਰਮ ਦਾ ਉਪਦੇਸ਼ ਸੁਣਿਆ, ਪਿਆਰਿਓ ਦੋ ਚੀਜ਼ਾਂ ਸਨ ਅੰਦਰੋਂ ਨਿਕਲਣੀ ਆ, ਸੇਵਾ ਤੇ ਸਿਮਰਨ। ਅਨ ਭਾਵਨੀ ਕਦੇ ਨਾ ਟੁੱਟਣ ਵਾਲੀ ਨਿਰੰਤਰ ਭਗਤੀ ਨੇ ਜਨਮ ਲੈਣਾ ਸੀ। ਜੇ ਭਗਤੀ ਨਹੀਂ ਸ਼ੁਰੂ ਕੀਤੇ, ਗਰੀਬ ਗੁਰਬੇ ਦੀ ਲੋੜਵੰਦਾਂ ਦੀ ਸੇਵਾ ਕਰਨ ਦਾ ਅੰਦਰ ਚਾਹ ਨਹੀਂ ਉਪਜਿਆ, ਤੇ ਸਮਝ ਲੈਣਾ ਅਜੇ ਕੋਈ ਪੁਰਾਣ, ਕੋਈ ਧਾਰਮਿਕ ਗ੍ਰੰਥ, ਕੋਈ ਮਹਾਰਾਜ ਦਾ ਬਚਨ ਅਜੇ ਸੁਣਿਆ ਹੀ ਨਹੀਂ। ਸੁਣਨ ਦੀ ਨਿਸ਼ਾਨੀ ਏ ਜਦੋਂ ਅਸੀਂ ਭਗਤੀ ਕਰਨੀ ਸ਼ੁਰੂ ਕਰ ਦਈਏ, ਕਿਸੇ ਦੂਸਰੇ ਦੀ ਸੇਵਾ ਵਿੱਚ ਆਪਣਾ ਆਪਾ ਪਾਉਣਾ ਸ਼ੁਰੂ ਕਰ ਦਈਏ। ਸਾਹਿਬ ਕਹਿੰਦੇ ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਕਤੇ ਨਹੀਂ ਛੂਟੀ ਨਿਫਲ ਪਈ ਸਭ ਸੇਵਾ। ਜੇ ਕਾਮ ਕ੍ਰੋਧ ਅੱਜ ਛੁੱਟੇ ਨਹੀਂ, ਲਾਲਚ ਛੁੱਟਿਆ ਨਹੀਂ, ਪਰਾਈ ਨਿੰਦਾ ਉਸੇ ਤਰ੍ਹਾਂ ਹੋ ਰਹੀ ਏ, ਤੇ ਕਹਿੰਦੇ ਬਾਹਰੋਂ ਭਾਵੇਂ ਤੂੰ ਸੇਵਾ ਵੀ ਕਰਦਾ ਨਿਫਲ ਗਏ, ਉਹਦਾ ਤੈਨੂੰ ਲਾਭ ਕੋਈ ਨਹੀਂ ਹੋਇਆ। ਬਾਟ ਪਾਰ ਕਰ ਮੂਸ ਬਿਰਾਨੋ, ਪੇਟ ਭਰੇ ਅਪਰਾਧੀ, ਕਹਿੰਦੇ ਡਾਕੇ ਮਾਰਨੇ, ਧੋਖੇ ਕਰਨੇ, ਫਰੇਬ ਕਰ ਕਰਕੇ ਪੇਟ ਭਰਨਾ ਜੇ ਪਰਲੋਕ। ਗੁਰੂ ਕੇ ਪਿਆਰਿਓ, ਜਿਹਦੇ ਨਾਲ ਜਾ ਕੇ ਉੱਥੇ ਅਪ ਕੀਰਤ ਨਿਰਾਦਰ ਖੋਣਾ, ਮਹਾਰਾਜ ਦੇ ਘਰ ਵੱਲੋਂ ਸੋਈ ਵਿਦਿਆ ਸਾਧੀ ਉਹ ਅਗਿਆਨਤਾ ਜ਼ਿੰਦਗੀ ਭਰ ਇਕੱਠੀ ਕੀਤੀ, ਹਿੰਸਾ ਤੋਂ ਮਨ 'ਤੇ ਨਹੀਂ ਛੋਟੀ ਜੀ ਦਇਆ ਨਹੀਂ ਭਾਲਦੀ, ਮਨ ਕਰਕੇ ਕਿਸੇ ਦਾ ਬੁਰਾ ਸੋਚਣਾ, ਬੁਰਾ ਕਰਨਾ, ਗੁਰੂ ਕੇ ਪਿਆਰਿਓ ਕਿਸੇ ਲਈ ਬੁਰਾ ਖਿਆਲ ਕਰਨਾ, ਕਹਿੰਦੇ ਮਨ ਕਰਕੇ ਹਿੰਸਾ ਕਰ ਰਿਹਾ ਏ, ਅੰਦਰ ਜੀਵਾਂ 'ਤੇ ਦਇਆ ਨਹੀਂ, ਕੀ ਲਾਭ ਖੋਇਆ? ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨਾ ਚਾਲੀ, ਸੰਗਤ ਕੀਤੀ ਜ਼ਰੂਰ ਪਰ ਸੰਗਤ 'ਚੋਂ ਜੀਵਨ ਦੀ ਜਾਚ ਸਿੱਖ ਕੇ ਅੰਦਰ ਪਵਿੱਤਰ ਨਾ ਬਣਾਇਆ ਤੇ ਕੀ ਲਾਭ ਹੋਏਗਾ? ਖੈਰ, ਫਿਰ ਉਹ ਬਚਨ ਜਿਹੜਾ ਅੱਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਕਰ ਰਹੇ ਨੇ, ਇਹ ਗੁਰੂ ਕੇ ਪਿਆਰੇ ਹੁਣ ਇਹਨਾਂ ਬਚਨਾਂ ਦੇ ਕੀ ਅਰਥ ਕੀਤੇ ਜਾਣ ਤੇ ਕਿਵੇਂ ਦੀ ਸੋਝੀ ਪਵੇਗੀ? ਅਰਥ ਅਖਰੀ 'ਤੇ ਬਣਦੇ ਨੇ, ਪ੍ਰੈ ਕੀ ਸ਼ੋਭ ਸੁਖਾਵਨੀ ਨੀਕੀ, ਨੀਕੀ ਕਹਿੰਦੇ ਸੋਹਣੀ ਨੂੰ, ਸੁਖਾਵਨੀ ਸੁੱਖ ਦੇਣ ਵਾਲੀ, ਸ਼ੋਭਾ ਅਕਾਲ ਪੁਰਖ ਦੀ ਸ਼ੋਭਾ ਜਿਹੜੀ ਕਹਿੰਦੇ ਸੁੱਖ ਦੇਣੀ ਤੇ ਬਹੁਤ ਚੰਗੀ ਏ, ਇਹ ਤੇ ਕੋਈ ਗੱਲ ਨਾ ਬਣੀ। ਪ੍ਰੇ ਕਹਿੰਦੇ ਪਰਮਾਤਮਾ ਨੂੰ, ਪਰਮਾਤਮਾ ਦੀ ਸ਼ੋਭਾ ਅਸੀਂ ਹੁਣ ਜਦੋਂ ਕਰਕੇ ਵੇਖਾਂਗੇ ਫਿਰ ਹੀ ਆਪਾਂ ਨੂੰ ਪਤਾ ਲੱਗੇਗਾ ਨਾ ਵੀ ਕਿੰਨੀ ਕੁ ਸੋਹਣੀ ਤੇ ਉਹਨੂੰ ਚੰਗੀ ਕਿਉਂ ਕਿਹਾ ਜਾਂਦਾ। ਜਦੋਂ ਸਾਧ ਸੰਗਤ ਉਹਨਾਂ ਦੀ ਕਿਰਪਾ ਨਾਲ ਕਿਸੇ ਨੂੰ ਦਿਸਦੀ ਹੈ ਤੇ ਆ ਹੀ ਸਰੀਰ ਖੋਣ, ਸਾਨੂੰ ਤੇ ਕੁਝ ਨਹੀਂ ਨਾ ਸੁਣਦਾ, ਜਿਹਨਾਂ ਤੇ ਕਿਰਪਾ ਤੁਹਾਨੂੰ ਸੁਣਦੇ ਖੋਣਗੇ। ਮਹਾਰਾਜ ਨੇ ਕਿਰਪਾ ਕਰਕੇ ਬਚਨ ਕੀਤੇ, ਕਹਿੰਦੇ ਖਾ ਖਾ ਖੂ ਖੂ ਗੰਧਰਵ ਅਪਸਰਾਂ,
आनंद मंगल रस गावनी नीके कहिंदे ए देवत्यां दे राजियां दे नाम ने खाखा हो गंधर्व अपसरा जिहड़ियां कि सुरकां विच बखिश्तां विच मनियां गईयां। कहन लगे ये सारे जेडे गायन करते खान भाव इन्हां नूं रागी प्यारियां परियां सुरां ला के बहुत तरह का संगीत कहिंदे तुसी नाम जपो साध संगत नाल मिल के ये तुहाडे अंदर आनंद मंगल खुशियां रस बन के आउणगियां। भला सोचो जे अंदर रस ते खुशक होएगा बाहरों गुरु के प्यारियों कोई दुख तकलीफ कलेश रहेगा। असी बाहरों चाहते हैं जिंदगी चीजा दे के इनू उन्हां चो खुशी पैदा करिए कदे नहीं खोण। एक पासों तुर पवो दुनिया के दूजे पास पहुँच जाओ एक गरीब जिन्हों एक वक्त की रोटी नहीं मिलती वो तो गल शुरू कर लो ते दुनिया के अमीर तो अमीर आदमी को चले जाओ उस को खुशी नहीं मिलेगी वो किसी ना किसी गल तो परेशान है। पर महाराज कहिंदे जे किसी दे कोल आपरे की शोभ परमात्मा की याद खोए उहदे चो निकले रास्ते जिहड़ी खुशी वह साध संगत बाहरों जिस मर्जी हालात विच खोए साध संगत उन्हों दुनिया की कोई चीज़ दुख ते गम नहीं दे सकते। असीं किन्ने प्यार नाल हौली जी कह लेने लैक्चर पूरा करन लई जां गल करन लई भई मतीदास ते आरे चले उन्हां नूं कोई दुख ना खोया खोपड़ लै गए उहदे मगर खोपड़ लवा के आरे चरवा के क्यों ओ उसे आनंद विच रहे क्योंकि आनंद दाते दे नाल अंदरों जुड़े खोए ने। जदों बाबा बंदा सिंह बहादुर का छोटा जिहा पुत्तर 3 साल का उहदा एक बाप दे सामने ही उहदा कलेजा कढ़िया जांदा है सुन वालिआं दे कलेजे गुरु के प्यारिओ डोल जांदे ने पर जिहदा उह बाप जिहदे पुत्तर का कलेजा कढ़िया उह निम्मा जिहा उदों भी किसी रस विच मुस्कुरांदा। जलाद कहिंदे तैन दुख नहीं खोया कहन लगे मेरा गुरु ने सुरती उस मंडल ते लै गए ने जिथे दुख ते सुख दुनिया वाला पहुँचदा ही नहीं वो किसे खास आनंद विच वो तुहानू कहिंदे समझ नहीं आउणी उहदी समझ आएगी किन्नू जिन्हू महाराज आप समझाण। तुसीं वेख्या ना हर धर्म अंदर दो ख्याल खो जाते ने भावें हिंदू धर्म है इस्लाम है सिख धर्म है ईसाई ने कि हुंदा कुछ लोग जिहड़े बहुतात विच वो धर्म के बाहरी पक्ष नूं बहुत संभालते ने मर्यादा बाहरों किवें उठना बहना किथे मत्था टेकना किहड़े किहड़े कर्म करने बाहरों आपां मर्यादा विच किवें रहना वो सारा कुछ भला सी उत्थे जा के रुक जाने ना सोच बदलती वो दुनिया वाली सोच ओही सुरती। दूसरे कुछ ओ लोग ने जिन्हों निरंकार सचमुच नाम जपा के भगती करा के इस राह ते तोरदे ओ अंदरों कुछ वेखदे ने जिहड़े अंदर चले गए भगती करके उन्हां दी विचारधारा दुनिया नाल नहीं कदे मिलेगी बिल्कुल वक्री होगी। इत्थे धर्मां दा सवाल नहीं भी किहड़े धर्म नाल दे राहीं कोई जुड़िया गल जुड़न दी है। भाई नंद लाल साहब कहिंदे ने ना कहिंदे मैं नहीं कहिंदा मंदर जा तू जा मस्जिद वल जावी जिधर भी जावे जा तू बीबा पर रब दे घर वल जावे। महाराज ने कदरे पाबंदी नहीं लाई कि केवल जेड़ा सिख धर्म दे राही उहदे नाल जुड़ेगा उहदे कोल ही बख्शिश होएगी। नहीं साहब ते कहिंदे कोई गावे को सुने हर नामा चित लाए कहो कबीर संसान की अंत परम गत पाए। गल धर्म आंदी नहीं गल है अंदर अकाल पुरख के चरण जुड़न जिहड़ा जुड़ गया उहदी सोच वक्री होएगी जीवन का ढंग वक्रा होएगा। सतगुरां दे बचन ने ना साहिब कहिंदे भगतां की चाल निराली चाला निराली भगतां केरी बिखम मार्ग चलना। ये भी गल च एक विचार एक तो चाल वक्री फिर नाल कहिंदे औखा है। औखा क्यों है
ਜਦੋਂ ਕੋਈ ਅੰਦਰ ਜਾਣ ਦੀ ਜਿਹਨੂੰ ਆਪ ਹੀ ਮਹਾਰਾਜ ਸੋਝੀ ਪਾਉਣ, ਤੁਸੀਂ ਅੰਦਰ ਜਾਓ, ਕਰੋ ਯਤਨ ਰੋਜ਼, ਫਿਰ ਕੀ ਹੋਏਗਾ? ਅੰਦਰੋਂ ਮਨ ਜਦੋਂ ਖਿਆਲ ਪਾਣੇ ਨਹੀਂ ਖੱਟਦਾ, ਬੁਰੇ ਜਾਂ ਚੰਗੇ ਖਿਆਲ ਆਈ ਜਾਣਗੇ, ਉਦੋਂ ਫਿਰ ਪਤਾ ਲੱਗਦਾ ਇਹ ਮਾਰਗ ਔਖਾ ਕਿਉਂ ਹੈ ਤੇ ਸੌਖਾ ਕਿਉਂ ਹੈ। ਸ਼ਰਮ ਹੁੰਦੀ, ਬੰਦਾ ਰੋਂਦਾ ਏ। ਦੁਨੀਆਂ ਕਹਿੰਦੀ ਹੈ ਵੀ ਇਹ ਪਾਠ ਬਹੁਤ ਕਰਦਾ, ਇਹ ਦੁਨੀਆਂ ਕਹਿੰਦੀ ਸਿਆਣਾ ਬਹੁਤ ਏ, ਪਰ ਖੇ ਮਾਲਕਾ ਵੇਖ ਮੇਰੀ ਹਾਲਤ ਕੀ ਏ। ਪਾਠ ਮੈਂ ਜ਼ੁਬਾਨ ਤੋਂ ਕਹਿੰਦਾ ਵਾਹਿਗੁਰੂ, ਅੰਦਰ ਆ ਖਿਆਲ ਕਿਹੋ ਜੇ ਆ ਰਹੇ, ਫਿਰ ਅੰਦਰੋਂ ਚੀਕ ਨਿਕਲਦੀ ਤੇ ਕਹਿੰਦਾ ਕਿਉਂ ਛੁੱਟੋ, ਕੈਸੇ ਤਰੋ, ਭਵ ਜਲ ਨਿਧ ਪਾਰੀ, ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ, ਤੁਹਾਰੀ ਮੈਂ ਕਿਵੇਂ ਛੁੱਟਾਂ ਇਹਦੇ ਤੋਂ? ਬਾਹਰੋਂ ਤੇ ਛੁੱਟ ਜਾਂਗੇ, ਜਿਹਨਾਂ ਨਾਲ ਤੁਹਾਡਾ ਪਿਆਰ ਕੁਤੰਗ ਕਰੇ ਛੁੱਟ ਕੇ ਪਰੋ ਜੋਗੇ, ਜਿਹੜੇ ਅੰਦਰੋਂ ਮਨ ਨੇ ਖਿਆਲਾਂ ਨਾਲ ਪਕੜੇ, ਉਹਦੇ ਤੋਂ ਕਿਵੇਂ ਛੁੱਟੀਏ? ਉਹਦੇ ਤੋਂ ਕੌਣ ਛੁਡਾਏਗਾ? ਗੁਰੂ ਰਾਮਦਾਸ ਸਾਹਿਬ ਤੇ ਬਚਨ, ਧੰਨ ਗੁਰੂ ਨਾਨਕ ਸਾਹਿਬ ਦੀ ਜੋਤ ਤੇ ਬਚਨ। ਸਾਹਿਬ ਕਹਿੰਦੇ ਮਨ ਕਰ ਖਲਾਵੜ ਪਾ ਗਿਆ, ਹਰ ਏਕ ਨਦਰ ਨਿਖਾਲ, ਆਪ ਛੁਡਾਏ ਛੁੱਟੀਏ, ਸਤਿਗੁਰ ਚਰਨ ਸਮਾਲ। ਕਹਿੰਦੇ ਮਨ ਕਰਖਲਾ ਊਠ ਨੂੰ ਕਹਿੰਦੇ, ਊਠ ਦੀ ਤਰ੍ਹਾਂ ਕਦੇ ਉਧਰ ਕਦੇ ਸੱਜੇ ਕਦੇ ਖੱਬੇ ਵੇਖੀ ਜਾ ਰਹੇ, ਉੱਚੀ ਧੋਣ ਕਰਕੇ ਵੀ ਉਹਦੇ 'ਚ ਕਿਹੜਾ ਉਗਣ ਦੂਜੇ 'ਚ ਕਿਹੜਾ, ਛੱਡ ਇੱਕੋ ਕੰਮ ਕਰ, ਸਤਿਗੁਰੂ ਦੇ ਚਰਨ ਪਕੜ ਕੇ ਲੱਗਾ ਰਹੋ ਲਗਾਤਾਰ। ਇੱਕ ਦਿਨ ਆਏਗਾ ਉਹ ਤਰੁੱਠ ਕੇ ਇੱਕ ਪਾਏਗਾ ਨਦਰ, ਉਹਦੀ ਨਦਰ ਨਾਲ ਅਸੀਂ ਛੁੱਟਾਂਗੇ, ਆਪ ਤੋਂ ਨਹੀਂ ਛੁੱਟਿਆ ਜਾਣਾ। ਜਦੋਂ ਕੋ ਤੁਰਦਾ ਅੰਦਰ ਨੂੰ, ਉਦੋਂ ਪਤਾ ਲੱਗਦਾ ਬਿਖਮ ਮਾਰਗ ਚੱਲਣਾ ਕੀ ਏ, ਔਖਾ ਕਿਉਂ ਏ। ਆਪਣੇ ਅੰਦਰ ਨਾਲ ਜੰਗ ਸ਼ੁਰੂ ਹੁੰਦੇ, ਫਿਰ ਨਹੀਂ ਆਖਾਂਗੇ ਦੁਨੀਆ ਕੀ ਕਰਦੀ, ਫਿਰ ਤੇ ਬਦੋ ਬਦੀ ਅੰਦਰ ਗਰੀਬੀ ਨਿਮਰਤਾ ਆਏਗੀ, ਕਿਉਂਕਿ ਪਤਾ ਮੇਰਾ ਅੰਦਰ ਕੀ ਕਰ ਰਿਹਾ। ਤਾਂ ਹੀ ਬਾਬਾ ਫਰੀਦ ਸਾਹਿਬ ਦਾ ਇੱਕ ਬਚਨ ਏ, ਉਹ ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ, ਜੇ ਸਿਆਣਾ ਹੈ ਨਾ, ਕਾਲੇ ਲਿਖ ਨਾ ਲੇਖ, ਆਪਣ ਰਹਿ ਗਿਰੀਵਾਨ ਮੈਂ, ਸਿਰ ਨੀਵਾਂ ਕਰ ਦੇਖ। ਕਹਿੰਦੇ ਅੰਦਰ ਵੇਖ ਸਿਰ ਨੀਵਾਂ ਕਰਕੇ, ਤੇ ਤਾਂ ਹੀ ਸਿਰ ਨੀਵਾਂ ਹੁੰਦਾ ਜਦੋਂ ਨਾਮ ਜਪੀਏ ਭਗਤੀ ਕਰੀਏ ਅੰਦਰ ਆਵਾਂਗੇ। ਤੇ ਪਿਆਰਿਓ ਜਰੂਰ ਇਹ ਨਹੀਂ ਵੀ ਸਾਡੇ ਤੇ ਮਾਰਨ ਛੱਡਿਆ, ਵੀ ਤੁਹਾਡੀ ਮਰਜ਼ੀ, ਚਾਹੇ ਨਾਮ ਜਪਿਆ ਜੀ ਚਾਹੇ ਨਾ ਜਪਿਆ ਜੀ, ਇਹ ਨਹੀਂ ਕਿਹਾ। ਸਾਹਿਬ ਕਹਿੰਦੇ ਹਰ ਹਾਲਤ ਵਿੱਚ ਨਾਮ ਜਪਣਾ ਏ, ਜ਼ਿੰਦਗੀ ਤਾਂ ਸਫਲ ਹੋਣੀ, ਕਿਸੇ ਨੂੰ ਛੋਟ ਨਹੀਂ ਦਿੱਤੀ। ਸਤਿਗੁਰੂ ਕਹਿੰਦੇ ਹਰ ਬੰਦਾ ਸੁਖੀ ਹੋਣਾ ਚਾਹੁੰਦਾ ਹੈ, ਸੁਖੀ ਹੋਣ ਦਾ ਰਾਜ ਗੁਰੂ ਵਾਲੇ ਬਣ ਕੇ ਸ਼ਬਦ ਲੈ ਕੇ ਅੰਦਰ ਜਾਓ, ਆਪਣੇ ਅੰਦਰ ਜਾ ਕੇ ਬੈਠੋ, ਗੁਰੂ ਗ੍ਰੰਥ ਸਾਹਿਬ ਦੀ ਸੰਗਤ ਵਿੱਚ ਅੰਦਰ ਰੱਖ ਕੇ ਭਾਵਨਾ ਅਤੇ ਪਿਆਰ। ਜੇ ਅਸੀਂ ਰੋਜ਼ ਇਹ ਕੰਮ ਕਰੀਏ, ਮਹਾਰਾਜ ਕੋਲ ਚੱਲੇ ਹਾਂ ਅਤੇ ਉਹਨਾਂ ਨੂੰ ਇਹ ਕਹਿਣਾ, ਮਹਾਰਾਜ ਜੀ ਲਓ ਹੁਣ ਮੈਂ ਤੁਹਾਡੇ ਚਰਨਾਂ 'ਚ ਬੈਠ ਕੇ ਕੀਰਤਨ ਸੁਣਨਾ ਏ, ਮੈਂ ਕਥਾ ਸੁਣਨੀ ਏ, ਨਿਤਨੇਮ ਕਰਨਾ, ਅਤੇ ਕਿਰਪਾ ਕਰੋ ਅੰਦਰ ਮੇਰਾ ਤੁਸੀਂ ਜੋੜਨਾ ਏ, ਮੈਂ ਹੋਰ ਕੁਝ ਨਹੀਂ ਚਾਹੁੰਦਾ, ਮੈਂ ਚਾਹੁੰਦਾ ਤੁਹਾਡੇ ਚਰਨਾਂ ਨਾਲ ਮੇਰਾ ਅੰਦਰ ਜੁੜ ਜਾਵੇ। ਕਹੀਏ ਤਾਂ ਉਹ ਜੋੜੇਗਾ ਨਾ, ਪਰ ਮਨ ਕਹਿਣ ਹੀ ਨਹੀਂ ਦਿੰਦਾ, ਮੰਗਾਂ ਹੀ ਨਹੀਂ ਮੁੱਕਦੀਆਂ। ਇੱਕ ਮੁੱਕਦੀ ਦੂਸਰੀ ਸ਼ੁਰੂ, ਦੂਸਰੀ ਪੂਰੀ ਹੁੰਦੀ ਤੀਸਰੀ ਸ਼ੁਰੂ, ਮੰਗਾਂ ਨਹੀਂ ਮੁੱਕਦੀਆਂ, ਖੁਦ ਇੱਕ ਦਿਨ ਮੁੱਕ ਜਾਈਦਾ ਹੈ। ਸਤਿਗੁਰੂ ਜੀ ਕਿਰਪਾ ਕਰਕੇ ਕਹਿੰਦੇ ਆ ਬਚਨ, ਚਾਹੁੰਦੇ ਹਾਂ ਤੁਹਾਡੇ ਇਕੱਲੇ ਇਕੱਲੇ ਦੇ ਅੰਦਰ ਵਰਤਣ। ਤੁਸੀਂ ਪਰਮਾਤਮਾ ਬਾਰੇ ਪੁੱਛੋ ਨਾ ਉਹ ਕੀ ਕਰਦਾ ਏ, ਮਹਾਰਾਜ ਕਹਿੰਦੇ ਤੁਸੀਂ ਜੁੜ ਕੇ ਉਹਨੂੰ ਖੁਦ ਵੇਖ ਕੇ ਮਾਣੋ। ਮਹਾਰਾਜ ਅਧੂਰੀ ਗੱਲ ਨਹੀਂ ਛੱਡਦੇ, ਕਹਿੰਦੇ ਪ੍ਰੇ ਕੀ ਸ਼ੋਭ ਸੁਖਾ ਨੀ ਨੀਕੀ, ਬਈ ਬੜਾ ਸੋਹਣਾ ਉਹਦੇ ਨਾਲ ਜੁੜ ਕੇ, ਆਨੰਦ ਹੀ ਬੜਾ ਹੈ। ਹੋਰ ਕਿਹੜੇ ਕਿਹੜੇ ਦੇਵਤੇ ਜਿਹਨਾਂ ਨੂੰ ਲੋਕ ਕਹਿੰਦੇ ਲੋੜ ਹੀ ਨਹੀਂ, ਇੱਥੇ ਇੰਨਾ ਆਨੰਦ ਮੰਗਲ ਬਣਿਆ ਏ, ਰਸ ਆਉਂਦਾ ਏ। ਗਾਵ ਨਹੀਂ, ਅੰਦਰ ਕੋਈ ਗਾਉਂਦਾ ਏ, ਤੁਸੀਂ ਨਹੀਂ ਗਾਉਂਦੇ, ਕੋਈ ਹੋਰ ਗਾਉਂਦਾ ਏ ਜਿਹੜਾ ਅੰਦਰ, ਜਿਹਦਾ ਕੋਈ ਰੂਪ ਰੰਗ ਨਹੀਂ ਏ। ਗੁਰੂ ਕੇ ਪਿਆਰੇ ਉਹ ਗੀਤ ਇੰਨਾ ਚੰਗਾ, ਜਿਹਨੂੰ ਸੁਣ ਗਿਆ ਉਹ ਪਰਾਂ ਖੂਨ ਦਾ ਨਾ ਹੀ ਨਹੀਂ ਲੈਂਦਾ, ਜਿਹਨੂੰ ਅੰਦਰੋਂ ਸੁਣ ਗਿਆ
ਬਾਬਾ ਸ਼ਾਮ ਸਿੰਘ ਆਟਾ ਮੰਡੀ ਵਾਲੇ 70 ਸਾਲ ਹਰਿਮੰਦਰ ਸਾਹਿਬ ਨੂੰ ਛੱਡ ਕੇ ਪਰੇ ਨਹੀਂ ਜਾਂਦੇ। ਬਗਦਾਦ ਜਿਹਦੇ 'ਤੇ ਧੰਨ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਪੀਰ ਬਹਿਲੋਲ 60 ਸਾਲ ਉਹਨੇ ਜ਼ਿੰਦਗੀ ਦੇ ਜੀਵੇ ਜਿੱਥੇ ਗੁਰੂ ਨਾਨਕ ਸਾਹਿਬ ਨੇ ਮਿਹਰ ਕੀਤੀ ਸੀ, ਉਨੀ ਕੁ ਜਗ੍ਹਾ 'ਤੇ ਉਹ ਰਹਿ ਗਿਆ। ਬੜੇ ਬੜੇ ਵੱਡੇ ਲੋਕਾਂ ਨੇ ਉਹਨਾਂ ਘਰ ਆਓ ਚਰਨ ਪਾਓ, ਨੇੜੇ ਦੇ ਪਿੰਡ ਚਲੇ ਜਾਓ, ਕਹਿੰਦੇ ਲੋੜ ਹੀ ਨਹੀਂ, ਇੱਥੇ ਮਹਾਰਾਜ ਨੇ ਮਿਹਰ ਕੀਤੀ। ਦਿਨ ਰਾਤ ਕੁਝ ਸੁਣ ਰਿਹਾ ਅਤੇ ਕੁਝ ਦੇਖ ਰਿਹਾ ਵਾਂ, ਉਹਨੂੰ ਛੱਡ ਕੇ ਹੋਰ ਕਿੱਥੇ ਜਾਵਾਂ, ਲੋੜ ਨਹੀਂ ਹੈ। ਸਾਹਿਬ ਕਹਿੰਦੇ ਉਹ ਕਿਹੋ ਜਿਹਾ ਸੌਖੇ। ਅਗਲਾ ਬਚਨ ਫਿਰ ਗੁਰੂ ਕੇ ਪਿਆਰਿਓ ਰਹਾਓ ਤੋਂ ਬਾਅਦ ਕਹਿੰਦੇ ਧੁਨਤ ਲਲਤ ਧੁਨੀਆਂ ਨੇ ਅੰਦਰ, ਲਲਤ ਸੋਹਣੀਆਂ ਗੁਣਕੈ ਗੁਣੀ ਜਨ ਅਨਕ ਭਾਂਤ, ਜਿਵੇਂ ਗੁਣੀ ਜਨ ਰਾਗਾਂ ਨਾਲ ਇਹਨੀ ਪਿਆਰੀਆਂ ਸੁਰਾਂ ਦੀ ਆਵਾਜ਼ ਪੈਦਾ ਕਰਦੇ। ਕਈ ਵਾਰ ਇੱਕ ਇੱਕ ਸੁਰ ਸਾਡੀ ਜ਼ਿੰਦਗੀ ਨੂੰ ਖਿਲਾ ਕੇ ਰੱਖ ਜਾਂਦੀ ਹੈ। ਕੋਈ ਸੁਰ ਲਾਉਣ ਵਾਲਾ ਹੋਵੇ, ਇੱਕ ਹੁੰਦਾ ਬਾਹਰੋਂ ਵਿਦਿਆ ਨਾਲ, ਇੱਕ ਵਿਦਿਆ ਨਾਲ ਅੰਦਰ ਭਾਵਨਾ ਖੋਵੇ, ਇੱਕ ਇੱਕ ਸੁਰ ਅੰਦਰ ਨੂੰ ਖਿਲਾਉਂਦੀ। ਅਤੇ ਤੁਸੀਂ ਜਾਣਦੇ ਹੀ ਹੋ ਸਾਰੇ ਰਾਗ ਅੰਦਰੋਂ ਹੀ ਬਾਹਰ ਆਏ ਨੇ। ਜਿੰਨਾ ਕੋਈ ਆਪੇ ਦੇ ਨੇੜੇ ਖੋ ਕੇ ਸਤਸੰਗਿਓ ਉਹ ਸੁਰਾਂ ਲਗਾਉਂਦਾ ਏ। ਕਹਿੰਦੇ ਬਹੁਪਦ ਰੂਪ ਦੁਖਾਵਨੀ ਨਿੱਕੀ, ਤੁਸੀਂ ਕੀਰਤਨ ਨਹੀਂ ਜਾਣਦੇ, ਤੁਹਾਨੂੰ ਰਾਗਾਂ ਦਾ ਕੱਖ ਨਾ ਪਤਾ ਹੋਵੇ, ਪਰ ਜਦੋਂ ਉਹਦੀ ਮਿਹਰ ਖੋਏਗੀ ਅੰਦਰੋਂ ਉਹ ਸੁਣੋਗੇ, ਬੋਲੋਗੇ, ਸੁਣਾ ਸਕੋਗੇ। ਇੰਨਾ ਕੁਝ ਅੰਦਰ ਮਹਾਰਾਜ ਨੇ ਕਿਰਪਾ ਕਰਕੇ ਭਰਿਆ ਪਿਆ ਏ। ਫਿਰ ਉਹ ਬਚਨ ਆਇਆ, ਕਹਿੰਦੇ ਉਹ ਅਨੇਕਾਂ ਰੂਪ ਨੇ ਨਾ, ਉਹ ਪਰਮਾਤਮਾ ਹੀ ਅੰਦਰੋਂ ਦਿਖਾਉਂਦਾ ਹੈ। ਅਖੀਰਲੇ ਬਚਨ ਨੇ ਗੇਰ ਤਾਰ ਥਲ ਜਲ ਭਵਨ ਪਰਪੁਰ ਘਟ ਘਟ ਲਾਲਨ ਸ਼ਾਵਨੀ ਨਿੱਕੀ ਨਿੱਕੀ ਚੰਗੀ ਲਾਲਨ ਅਕਾਲ ਪੁਰਖ ਵਾਹਿਗੁਰੂ ਮੇਰਾ। ਕਹਿੰਦੇ ਉਹ ਪਹਾੜਾਂ ਵਿੱਚ ਵੱਸਦਾ, ਦਰਖਤਾਂ 'ਤੇ ਵੱਸਦਾ, ਧਰਤੀ 'ਤੇ ਵੱਸਦਾ, ਪਾਣੀ ਵਿੱਚ ਵੱਸਦਾ, ਹਰੇਕ ਭਵਨ ਵਿੱਚ ਉਹ ਮੌਜੂਦ ਹੈ, ਹਰੇਕ ਹਿਰਦੇ ਵਿੱਚ ਉਹ ਨਿਸ਼ਾਨੀ ਪਾਈ, ਅਤੇ ਉਹਦੇ ਕੋਲ ਸਾਰੀਆਂ ਬਖਸ਼ਾਂ ਨੇ, ਅਤੇ ਅਸੀਂ ਉਹਦੇ ਨਾਲ ਨਾ ਜੁੜ ਕੇ ਫਿਰ ਜ਼ਿੰਦਗੀ ਇੰਝ ਕੱਟੀਏ ਵੀ ਜਿਵੇਂ ਜ਼ਿੰਦਗੀ ਦਾ ਟਾਈਮ ਪੂਰਾ ਕਰ ਰਹੇ ਹੋਈਏ, ਨਹੀਂ ਨਾ ਗੱਲ ਬਣਦੀ। ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਨੂੰ ਨਹੀਂ ਮਿਲੇ ਉਹ ਤਾਂ ਇਸ ਤਰ੍ਹਾਂ ਸਮਾਂ ਪੂਰਾ ਕਰਨ, ਅਤੇ ਜਿਨ੍ਹਾਂ ਨੂੰ ਸਤਿਗੁਰੂ ਮਿਲੇ ਹੋਣ, ਸਿੱਧੀ ਅਕਾਲ ਪੁਰਖ ਦੀ ਬਾਂਹ ਪਕੜਾਉਂਦੇ ਖੋਣ, ਸਿੱਧਾ ਉਹਦੇ ਚਰਨਾਂ ਨਾਲ ਜੋੜਦੇ ਖੋਣ, ਪਿਆਰੇ ਜੇ ਉਹ ਵੀ ਨਾ ਲਾਭ ਲਵੇ ਤਾਂ ਫਿਰ ਇਹ ਕੋਈ ਚੰਗੀ ਗੱਲ ਤਾਂ ਨਹੀਂ ਨਾ। ਸਾਹਿਬ ਕਿਰਪਾ ਕਰਕੇ ਉਹਦੀ ਬਾਂਹ ਪਕੜਨ ਦੇ, ਜਦੋਂ ਅੰਮ੍ਰਿਤ ਛਕੀ ਦਾ ਪੰਜ ਪਿਆਰੇ ਨਾਮ ਦੇਂਦੇ, ਅਕਾਲ ਪੁਰਖ ਦੀ ਬਾਂਹ ਪਕੜਨੀ, ਅਕਾਲ ਪੁਰਖ ਦੇ ਚਰਨ ਪਕੜਨੇ, ਉਹਦੇ ਵਿਹੜੇ ਵਿੱਚ ਜਾਣਾ ਏ। ਉਸ ਤੋਂ ਬਾਅਦ ਲੋੜ ਖੁੰਦੀ ਅਭਿਆਸ ਦੀ, ਸਾਧ ਸੰਗ ਰਮਈਆ ਰਸ ਪਾਇਓ, ਰਸ ਸੱਸੇ ਨੂੰ ਔਂਕੜੇ, ਭਾਵ ਜੇ ਨਾ ਹੋਵੇ ਤਾਂ ਬਹੁ ਵਚਨ ਬਈ ਕਈ ਤਰ੍ਹਾਂ ਦੇ ਨਹੀਂ। ਕਹਿੰਦੇ ਰੱਬ ਦੇ ਯਾਦ ਦਾ ਰਸ ਇੱਕੋ ਤਰ੍ਹਾਂ ਦਾ ਏ, ਉਹਦੇ ਵਰਗਾ ਅੱਜ ਤੱਕ ਕੋਈ ਦੂਜਾ ਰਸ ਬਣਿਆ ਹੀ ਨਹੀਂ ਹੈ। ਅਨੰਦ ਸਾਹਿਬ ਦਾ ਇੱਕ ਬਚਨ ਏ ਨਾ, ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ। ਕਿੰਨੇ ਰਸ ਲੈਂਦੇ ਜ਼ਿੰਦਗੀ 'ਚ, ਫਿਰ ਅੰਦਰ ਉਸੇ ਤਰ੍ਹਾਂ ਪਿਆਸਾ ਅਤੇ ਭੁੱਖਾ, ਪਿਆਸ ਨਾ ਜਾਏ ਖੋਰਤ ਕਿੱਤਾ ਜਾਣੀ ਨਹੀਂ, ਜਿੱਚਰ ਹਰ ਰਸ ਪੱਲੇ ਨਾ ਪਾਏ। ਜਿੰਨਾ ਚਿਰ ਉਹ ਰਸ ਨਹੀਂ ਮਿਲਦਾ ਹਰੀ ਦਾ, ਸਤਿਗੁਰੂ ਜੀ ਨੇ ਅੱਜ ਕਿਰਪਾ ਕੀਤੀ ਬਚਨ ਕਰਦੇ ਨਹੀਂ ਪਾਏ, ਸਾਧ ਸੰਗਤ ਵਿੱਚ ਆ ਕੇ ਰਮਈਆ ਅਕਾਲ ਪੁਰਖ ਦੀ ਯਾਦ ਜੁੜੀਏ, ਨਿਸ਼ਾਨਾ ਬਣਾਈਏ। ਇਹ ਰਸ ਜਦੋਂ ਮਿਲੇਗਾ ਕਿਹਨਾਂ ਨੂੰ, ਨਾਨਕ ਜਾ ਕੇ ਭਾਵਨੀ ਨੇਕੇ, ਜਿਨ੍ਹਾਂ ਦੀ ਭਾਵਨਾ ਚੰਗੇ ਦੁਨਿਆਵੀ ਧਨ ਅਤੇ ਮਗਰ ਮਗਰ ਆਏਗਾ, ਦੁਨਿਆਵੀ ਪਦਵੀਆਂ ਪਿੱਛੇ ਪਿੱਛੇ ਤੁਰੀਆਂ ਫਿਰਨਗੀਆਂ, ਪਰ ਜਦੋਂ ਉਹ ਆਉਣਗੀਆਂ ਤੁਹਾਡਾ ਅੰਦਰ ਸੋਚ ਕੇ ਨਹੀਂ ਵੀ ਹੁਣ ਆਪਾਂ ਨੂੰ ਲੋੜ ਨਹੀਂ, ਉੱਧਰ ਧਿਆਨ ਹੀ ਨਹੀਂ ਜਾਣਾ, ਤੁਰਿਆ ਸੀ ਧਰੂ ਰਾਜ ਭਾਗ ਲੈਣ ਬਾਪ ਕੋਲੋਂ, ਜਦੋਂ ਬੰਦਗੀ ਦਾ ਜੇ ਰਸ ਦਾ ਕਿਣਕਾ ਹੀ ਆਇਆ ਤਾਂ ਰਾਜ ਭਾਗ ਪਿੱਛੇ ਤੁਰਿਆ ਆ ਰਿਹਾ ਹੈ। ਸਿਆਣਾ ਸੀ, ਕਹਿਣ ਲੱਗਾ ਜੇ ਤੇ ਮੈਂ 4 ਕਦਮ ਨਹੀਂ ਤੁਰਿਆ ਤੇ ਮਗਰ ਬਾਪ ਰਾਜਾ ਰਾਜ ਵੀ ਲੈ ਕੇ ਆ ਗਏ, ਬਾਪ ਆਪਣਾ ਪਿਆਰ ਵੀ, ਤੇ ਜੇ ਸੱਚਮੁੱਚ ਉਹਨੂੰ ਪਿਆਰ ਕਰਾਂਗਾ ਫਿਰ ਤੇ ਅਕਾਲ ਪੁਰਖ ਵਾਹਿਗੁਰੂ ਜੀ ਖੁਦ ਆਉਣਗੇ, ਉਹ ਪਿੱਛੇ ਨਹੀਂ ਮੁੜਿਆ। ਇੱਥੇ ਵੀ ਘਾਟ ਹੁੰਦੀ ਹੈ ਨਾ,
ਜਦੋਂ ਇਸ ਰਾਹ 'ਤੇ ਤੁਰ ਕੇ ਬਖਸ਼ਿਸ਼ ਮਿਲਦੀ ਹੈ, ਦੁਨੀਆ ਸਤਿਕਾਰ ਕਰਦੀ ਹੈ, ਜੋ ਤੁਹਾਡੇ ਮੂੰਹ ਤੋਂ ਨਿਕਲੇ ਪੂਰਾ ਹੁੰਦਾ ਹੈ, ਉੱਥੇ ਆ ਕੇ ਵੀ ਮਨ ਰੋਕ ਲੈਂਦਾ, ਕਹਿੰਦਾ ਹੁਣ ਆਪਾਂ ਤਾਂ ਬਚਨ ਕਰਦੇ ਹਾਂ, ਜੋ ਮੰਗਦੇ ਹਾਂ ਸਾਨੂੰ ਮਿਲ ਜਾਂਦਾ ਹੈ। ਸਾਡਾ ਧਿਆਨ ਰੱਬ ਵੱਲੋਂ ਖੱਟ ਕੇ ਲੋਕਾਂ ਵੱਲੋਂ ਜਾਂਦਾ ਹੈ ਵੀ ਲੋਕਾਂ ਨੂੰ ਚੇਲੇ ਬਣਾਓ, ਮਗਰ ਲਾਓ। ਅਸੀਂ ਕਹਿੰਦੇ ਨਾ ਫਲਾਣੇ ਦੀ ਅਰਦਾਸ ਬੜੀ ਛੇਤੀ ਪੂਰੀ ਹੁੰਦੀ ਹੈ, ਚਲੋ ਦਿਓ ਪੈਸੇ, ਕਰੋ ਸੇਵਾ ਅਤੇ ਅਰਦਾਸਾਂ ਆਪਣੀਆਂ ਪੂਰੀਆਂ ਕਰਵਾਵੋ। ਪਿਆਰਿਓ ਇਹ ਰਾਹ ਕੋਈ ਠੀਕ ਨਹੀਂ ਹੈ। ਅਰਦਾਸ ਤੁਹਾਡੀ ਪੂਰੀ ਹੋਏਗੀ, ਤੁਸੀਂ ਕਰੋ, ਉਹ ਕਰੇ। ਗੱਲ ਇਹ ਵੇ ਵੀ ਜੇਕਰ ਮੰਗਾਂ ਵੱਲ ਰਹਿ ਜਾਵਾਂਗੇ, ਉਧਰੋਂ ਧਿਆਨ ਖੱਟੇ, ਫਿਰ ਕੱਲ੍ਹ ਨੂੰ ਉਹੀ ਖਾਲ ਹੋਏਗਾ। ਸਤਿਗੁਰੂ ਜੀ ਕਹਿੰਦੇ ਨਹੀਂ, ਕਿਸੇ 'ਤੇ ਡਿਪੈਂਡ ਨਾ ਹੋ, ਉਹ ਨਿਰਭਰ ਨਾ ਹੋ, ਉਹ ਖੋਵੀਏ ਸਤਿਗੁਰੂ ਜੀ 'ਤੇ। ਇਹ ਮੰਗਾਂ ਪੂਰੀਆਂ ਹੋਣ, ਇੱਥੇ ਰੁਕਣਾ ਨਾ, ਨਾ ਪੂਰੀਆਂ ਹੋਣ ਰੁਕਣਾ ਨਾ, ਤੁਰੇ ਰਹਿਣਾ ਕਿੰਨਾ ਚਿਰ, ਜਿੰਨਾ ਚਿਰ ਖੁਦ ਪਰਮਾਤਮਾ ਅੰਦਰੋਂ ਪ੍ਰਗਟ ਨਹੀਂ ਖੋ ਜਾਂਦਾ, ਉਹ ਖੋਏਗਾ। ਫਿਰ ਉਹੀ ਬਚਨ ਨਾਮ ਜੁੜ ਕੇ 2 ਮਿੰਟ ਨੇ ਆਖੋ ਰਲ ਕੇ ਜੇ, ਵਾਹਿਗੁਰੂ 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 ਵਾਹਿਗੁਰੂ। ਜੀ ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਗੁਰੂ ਅਰਜਨ ਸਾਹਿਬ ਪਿਤਾ ਜੀ ਮਿਹਰ ਕਰਨ, ਇਹ ਬਚਨ ਸਾਡੇ ਖਿਰਦਿਆਂ ਵਿੱਚ ਵਸਣ, ਅਸੀਂ ਅੰਦਰੋਂ ਭਾਵਨਾ ਨਾਲ ਸੰਗਤ ਵਿੱਚ ਆ ਕੇ ਗੁਰੂ ਸ਼ਬਦ ਨਾਲ ਜੁੜ ਕੇ ਇਹਨਾਂ ਰਹਿਮਤਾਂ ਨੂੰ ਸਾਰੇ ਮਾਣ ਸਕੀਏ। ਇਹਨੇ ਬਚਨ ਪ੍ਰਵਾਨ ਕਰਨੇ, ਪੁੱਲ ਚੁੱਕ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।